वाहे गुरु। सतसंगत साई हर तेरी, जित हर कीरत हर सुनने, जिन हर नाम सुनया मन पीना, तिन हम श्रेवहें नित चरणे। जग जीवन हर ध्याए तरने, अनेक असंख नाम हर तेरे, ना जाही जिहवा गुरसिख हर बोलो हर गावो, ले गुरमत हर जपने। जो उपदेश सुने गुर के रह, सो जन पावे हर सुख गणे घने। धन सो वंश धन सो पिता धन सो माता, जिन जन जने जिन सास गिरास त्याया, मेरा हर हर से साची दर्ग है हर जन बने। हर हर अगम नाम हर तेरे, विच भगता हर तरने। नानक जन पाया मत गुरमत, जप हर हर पार पवने। हर हर अगम नाम हर तेरे, विच भगता हर तरने। नानक जन पाया मत गुरमत, जप हर हर पार पवने। वाहिगुरु जी का खालसा, वाहिगुरु जी की फतेह। जुगो जुग अटल शब्द सतगुरु, तन तन गुरु ग्रंथ साहिब महाराज। गुरु पातशाह जी की अजीम अपार असमत बख्शिश, चढ़ती सवेर गुरु हजूरी नूं मानण दा सानूं इस भाग मिलिया है। आप समा कढ के गुरु हजूरी हाजिर हो पा रहे हो, अहो भगता है। अजे हुणे साडा जमाती नितनेम आसा की वार संपूर्ण होई है। हुण मर्यादित ढंग दे नाल जो लड़ीवार गुरु उपदेश गुरबाणी विचार असी इस स्थान ते कर रहे हाँ, उहदे नाल सांझ पाउण दा समां है। बचन आपने स्रोत पाया है, राग भैरो दा वाक महला चौथा। गुरु रामदास महाराज सोढ़ी सुल्तान चौथी पातशाही इन्हां पावन बचनां नूं उचरित कर रही है। आप जी ने जिवें चौपदियां दे वाक ने उस स्ट्रक्चर च आ रहे ने, उस रूप च अगलेरा शब्द सानूं प्राप्त होया है। रहाव ते बंध तो विचार दा आगाज कर रहे हाँ, जिदे विच शब्द दा मुख सुनेहा है, मेन मैसेज जिहनूं असीं कहिंदे हां। गुरदेव जिक्रे करदे ने, जग जीवन हर ध्याए तरने, अनेक असंख नाम हर तेरे, ना जाहीं जिहवा इत गणने रहाओ। जग जीवन हर ध्याए तरने, जग जीवन वैसे शब्द ही वाहिगुरु के जो अनेक नाम ने उन्हां दे उत्ते बात करेगा, जिदे च असीं थोड़ी विस्थार च गल करांगे, पर उन्हां विच्चों ही एक नाम जग जीवन, जगत नूं जीवन दहिंद जीवन देण वाला, जीवन दी असल विच आमद देण वाला, उस रूप विच कहा जाता है। इस तरह जाणीए, यह है तो सारे की सारी एक बड़ी वड्डी मिस्ट्री, एक जिन्हों असी किसी रूप दे विच सुलझा के भी सुलझा ना पाईए। उहदा कारण आ उधर टेढ़े वड्डे इस मंजर तमाशे दे विच एक जो मनुख आ वह उहदी एबिलिटी जिहड़ी है उहदी समर्था एक जर्रे जिन्नी भी नहीं गई, एक जर्रा एक छोटा जिहा
टाइनी दैन डस्ट बोर्ड एक छोटे जो उस रूप में किसनों एहसासे तो किनू एक्सप्लेन करे किनू बयान करे। पर हाँ वाहगुरु के हुक्म दे विच कुदरत दी खेड विच ही मनुख नू क्यूरियस बनाया है। इहदे अंदर एक अजीब तरह की कशिश है, एक अजीब तरह की इहदे च कह लो कि चाहत है हर चीज़ नू समझण दी, जानण दी, पड़तालण दी, वेखण दी, गोखण दी। तो उहदे जरिए फिर हर चीज़ का यह मुलांकन अनालिसिस भी करन दी कोशिश करता है। तो उहदे विच्चों सब तो वड्डी चीज़ जिहड़ी इह है असीं कित्थों आए हाँ ते कित्थे जाणा है, असीं कौन आ, सानू किने बनाया है, असीं आखिरकार किस रूप में सारी आभा च मंडित हो रहे हैं। इसनू जो बंदा जानने की कोशिश करता है फिर उहदे चों जिहड़ा एक इन जनरल एक कह लो आइडिया आउंदा है वह वाहिगुरु का है, रब का है, करतार का है, सृजनहार का है, बनाने वाले का है। इत्थों ही बात शुरू होंदी है। सो जिवें जिवें तुसीं जगत नू देखदे हो ते जगत नू जीवन देण वाले बारे भी सोचते हो, जग जीवन इत्थों शब्द आ रहा इस तरीके का। इसनू होर सिंपल करके देखना होए ना इस तरह जाणो, मिसाली तौर पर दलील के रूप में बात करा जे, आप गुरद्वारा साहब बैठे हाँ इतों घर जाओ, घर जाओ तो घर जाद्यान कोई तो कोई स्वीट डिश कोई खाण वाली चीज़ तुहानू ऑफर करे कि लड़ा खा ला, तुसीं लैवो वो स्वीट डिश कोई खाण वाला पदार्थ जिहड़ा है उहदे कोई दो चम्मच मूँह च पाओ, बड़ा स्वादिष्ट होए, बड़ा चंगा लगे, तो तुसीं फिर एकदम कहो बड़ा स्वादी है, बड़ा वधिया आया, अच्छा ये किने बनाया? तो सामने तो जवाब मिले भी बनाया किसी ने नहीं है, बस आ ही है खाण वाला ही है बस। अच्छा तुसी राइट वे कहोगे भी तू मैनू पागल समझिया, भी जे कोई खीर हलवा कोई कस्टर्ड कोई सेवियां कोई चीज़ बनी है, कुछ यहोजी चीज़ है जिन्हों मैं चख रहा खा रहा स्वादी है तो डेफिनेटली किसी ने बनाई भी है। आ दलील आ तर्क में देखो, तुसी असी सब कासे नू माण रहे हाँ भोग रहे हाँ, इत्थे असी धरती ते रहिंदे आ, सानू चार छपेरे कित हरियावल नज़र पै रही है, बिरख नज़र पै रहे ने, फुलां दियां बगातां दिस रही ने, असमान ओ खुला दूर तक उहदे विच नीला पसरिया होया रंग, उहदे अंदर उमड़दे हुए बदल ये नज़र पैंदे सानू, थोड़ी जी होर झात मारदे आले दुआले पंछी परिंदे जानवर कई तरीके दे, एक तरीके दे नहीं कई रंगां ढंगां दे विच कर कर जिनसी माया जिनी उपाई, पता नहीं किन्ने तरह की यह माया छलावा कर रही है साढ़े नाल, किन्ने तरह के परिंदे उड़ रहे ने, पंछी बोल रहे ने, सारिया ये सारा चीज़ हो रही, फिर ये हवावां रुमक रही ने कि तेज कित होलियाँ कित इस रूप के, फिर इस सारे दे अंदर असी मनुख असी तुरे फिरते हैं, किन्ने तरह की भाषा बोलते, किन्ने तरह के रंग अक्ष नक्श रहन सहन खाण पाण, बंदा सब कासे नूं निहारदा। तो जे मैं बेनती की कोई तुहानू कौली च कोई पा के चीज़ फड़ाउंदा तुसीं उहनू खांदे ते खा के पुछदे कि किन्ने बनाई है, अगर जवाब मिलता बनाई किसी ने नहीं है, तुसीं इह सारे नूं वेखदे भोगदे माणदे ते पुछदे कि किन्ने बनाया है, तो अगर जवाब मिलता कोई बनाउण वाला नहीं हैगा, तुसीं राइट वे कहोगे मैनू पागल समझिया, एवें किवें हो सकता आ एक छोटी जी चीज़ जिहड़ी है उसनू तुसीं वेखदे हो ते बनाउण वाले नूं लभदे हो, आखिरकार ये सब कुछ अजय मैं इतने बात कर रहा जो थोड़ा जो उत्ते चले जाओगे तुसीं जिन्हों असीं तारे स्यारे चंद्रमा सूरज आ तारियां दियां खितियां सब कुछ। अच्छा एग्जैक्टली इस तरह के बचन ने बाणी दे विच बाबा कबीर जी साढ़े श्रोमणी भगत बाणीकार ने ओ वाहिगुरू की आस्था सानू पढ़ाते समझाते भी वाहिगुरू दे विच विश्वास करना वाहिगुरू नूं किवें मनना किवें जानना। अच्छा उन्हों का बचन असं पढ़ते हाँ वो बयान करते कहते भी ठीक है कि तू सियाणा आ तेरे को ज़्यादा अकल आ तू तर्क ज़्यादा करता आ तू कहना कितने आ रब विखा मैनू कोई रब नहीं है ये सब बंदे की बनाई हुई गल है सब चीज़ा कोई इस किस्म के नाल नहीं है वो कहें जी मैं थोड़ी गल एज इट इज़ इस तरह ही मन लैंदा वा मैं कोई एतराज़ ही नहीं थोड़ी गल से पर गल यह है जिवें तुसीं सियाणे हो तुसीं ये गल्लां कहिंदे हो मैनू है नहीं कुछ नहीं है मेरे भी कुछ सवाल ने उन्होंने भी जवाब दे दो तुसीं सियाणे जो होए। अच्छा भगत कबीर जी तुहाडे की सवाल ने वो कहिंदे मेरे सवाल ये ने ओए जो अंबर दिसै तारे किन ओ चीते चीतन हारे मैं असमान वल वेखदा अणगिणत गिणती तो बाहरे तारे टिमटिमा रहे होंदे ने
ਏਡਾ ਵੱਡਾ ਜਿਹਨੂੰ ਅਸੀਂ ਬ੍ਰਹਿਮੰਡ ਕਹਿੰਦੇ ਹਾਂ, ਕੌਸਮਿਕ, ਕੌਸਮੋ ਪੂਰੇ ਦਾ ਪੂਰਾ ਨਜ਼ਰ ਆਉਂਦਾ ਆ, ਦਿਸਦਾ ਆ, ਇੱਕਦਮ ਵਿਸਮਾਤ ਹੋ ਜਾਂਦਾ ਵੇਖ ਕੇ, ਕਮਾਲ ਹੋਈ ਪਈ ਚਾਰੀ ਚਾਰ 'ਚ ਮੇਰੇ। ਇਹ ਸਾਰਿਆਂ ਨੂੰ ਦੇਖ ਕੇ ਜਦੋਂ ਨਿਹਾਰ ਕੇ ਇਹ ਸਾਰੇ ਵਿਸਮਾਤ ਵਿੱਚ ਜਾਂਦਾ ਅਤੇ ਫਿਰ ਸੋਚਦਾ ਹਾਂ ਇਹਨਾਂ ਤਾਰਿਆਂ 'ਚ ਕੌਣ ਰੰਗ ਭਰਦਾ ਹੈ ਰੋਜ਼, ਕਿਤੇ ਚਮਕਾਏ ਹੋਏ ਤਾਰੇ ਚਮਕ ਰਹੇ ਨੇ, ਕੌਣ ਹੈ ਜਿਹੜਾ ਇਹਨਾਂ ਸਾਰਿਆਂ ਨੂੰ ਇਸ ਕਿਸਮ ਨਾਲ ਜ਼ਿੰਦਗੀ ਦੇ ਰਿਹਾ ਹੈ, ਇਹ ਰੋਸ਼ਨ ਹੋ ਰਹੇ ਨੇ ਕਾਲੇ ਅਸਮਾਨਾਂ ਦੇ ਵਿੱਚ, ਆਖਰਕਾਰ ਉਹਦੇ ਬਾਰੇ ਵੀ ਦੱਸੋ ਮੈਨੂੰ। ਉਹ ਜੋ ਅੰਬਰ ਦਿਸੇ ਤਾਰੇ, ਇਹ ਅੰਬਰਾਂ 'ਤੇ ਲਿਸ਼ਕਦੇ ਹੋਏ ਤਾਰੇ ਸਿਆਰੇ, ਪੂਰਾ ਪੁਲਾੜ ਬ੍ਰਹਿਮੰਡ ਕਿਹਨੇ ਸਿਰਜਿਆ, ਕਿਹਨੇ ਬਣਾਇਆ, ਕਦੀ ਇਹਦੇ ਬਾਰੇ ਵੀ ਗੱਲ ਪਾਓ। ਤੁਸੀਂ ਕਹਿੰਦੇ ਹੋ ਕੋਈ ਨਹੀਂ ਹੈ, ਕੋਈ ਰੱਬ ਨਹੀਂ ਹੈ, ਕੋਈ ਸਿਰਜਣਹਾਰ ਨਹੀਂ ਹੈ, ਇਹ ਸਭ ਤੇਰੇ ਭੁਲੇਖੇ ਨੇ, ਤੈਨੂੰ ਭਰਮ ਪਿਆ, ਰੱਬ ਹੁੰਦਾ ਦਿਸਦਾ ਨਾ, ਵੇਖ ਨਾ ਸਕਦੇ, ਮਿਲਣ ਨਾ ਹੁੰਦਾ, ਮਿਲ ਕੇ ਨਾ ਆਉਂਦੇ, ਕੁਝ ਨਹੀਂ ਹੈ। ਉਹ ਕਹਿੰਦੇ ਮੈਂ ਪੂਰੀ ਤਰ੍ਹਾਂ ਐਗਰੀ ਕਰਦਾ ਇਹਦੇ ਨਾਲ, ਪਰ ਸਵਾਲ ਇਹ ਹੈ ਉਹ ਜੋ ਅੰਬਰ ਦਿਸੈ ਤਾਰੇ ਕਿਨ ਉਹ ਚੀਤੇ ਚੇਤਨ ਹਾਰੇ, ਕਹੋ ਰੇ ਪੰਡਿਤ ਅੰਬਰ ਕਾਂਸਿਓ ਲਾਗਾ, ਬੂਝੈ ਬੂਝਣਹਾਰ ਸੁਭਾਗਾ। ਪੰਡਿਤ ਵਿਦਵਾਨ ਨੂੰ ਕਹਿੰਦੇ ਨੇ, ਤੂੰ ਬਹੁਤ ਵੱਡਾ ਵਿਦਵਾਨ ਹੈ, ਤੈਨੂੰ ਬੜਾ ਗਿਆਨ ਹੋ ਗਿਆ, ਤੈਨੂੰ ਸਮਝ ਆ ਗਈ ਹੈ। ਅੱਜ ਕੱਲ੍ਹ ਤਾਂ ਇਹ ਸਾਰੇ ਪੰਡਿਤ ਆ, ਜੇ ਸਹੀ ਰੂਪ ਵਿੱਚ ਕਿਹਾ ਜਾਏ ਤਾਂ ਸਾਡੇ ਸਾਰਿਆਂ ਦੇ ਕੋਲ ਆਲਮੋਸਟ ਫੋਨ ਨੇ, ਅਤੇ ਫੋਨਾਂ ਦੇ ਸਾਡੇ ਕੋਲ ਸੋਸ਼ਲ ਮੀਡੀਆ ਦੇ ਅਕਾਊਂਟਸ ਨੇ, ਵਟਸਐਪ ਅਕਾਊਂਟ ਵਗੈਰਾ ਸਾਰੇ, ਅਤੇ ਉਹਨਾਂ ਯੂਨੀਵਰਸਿਟੀਜ਼ ਅਸੀਂ ਸਾਰੇ ਪੜ੍ਹਾਈ ਕਰ ਰਹੇ ਹਾਂ, ਤਾਂ ਸਾਡੇ ਸਾਰਿਆਂ ਦੇ ਕੋਲ ਬੜੀ ਨੌਲੇਜ ਹੈ। ਮਤਲਬ ਸਭ ਕਿਸੇ ਨੂੰ ਪੁੱਛੋ 50 ਤਰ੍ਹਾਂ ਦੇ ਤੁਹਾਨੂੰ ਫਾਰਮੂਲੇ ਦੱਸ ਦੇਗਾ, 50 ਤਰ੍ਹਾਂ ਦੀਆਂ ਚੀਜ਼ਾਂ ਬਿਆਨ ਕਰ ਦੇਗਾ, ਕਿਉਂਕਿ ਇੰਨਾ ਗਿਆਨ ਆ ਰਿਹਾ, ਕੀਤਾ ਕੀ ਜਾਏ। ਅਨਫੋਰਚੁਨੇਟ ਪਾਰਟ ਇਹ ਹੈ ਕਿ ਉਹ ਸਾਰੇ ਦਾ ਸਾਰਾ ਗਿਆਨ ਆਪ ਮੁਹਾਰੇ ਆ ਰਿਹਾ, ਉਹ ਫਾਇਦਾ ਘੱਟ ਅਤੇ ਨੁਕਸਾਨ ਜ਼ਿਆਦਾ ਕਰ ਰਿਹਾ। ਅਸੀਂ ਕਈ ਵਾਰੀ ਚੀਜ਼ਾਂ ਨੂੰ ਦੇਖਦੇ ਹਾਂ, ਸਾਡੇ ਇੱਥੇ ਅਮੈਰੀਕਾ 'ਚ ਇੱਕ ਸਟੱਡੀ ਸੀਗੀ, ਡਾਇਟਰੀ ਸਟੱਡੀ, ਜਿਹੜਾ ਅਸੀਂ ਖੁਰਾਕ ਖਾਂਦੇ ਨਾ ਡਾਇਟ ਦੇ ਉੱਤੇ, ਉਹਦੇ ਉੱਤੇ ਅਤੇ ਉਹਨਾਂ ਨੇ ਸਮਹਾਓ ਔਨਲਾਈਨ ਜਾ ਕੇ ਚੈੱਕ ਕੀਤਾ ਵੀ ਅੱਜ ਕੱਲ੍ਹ ਡਾਇਟ ਦੇ ਉੱਤੇ ਬੜੇ ਸੁਜੈਸ਼ਨ ਕੀਤੇ ਜਾਂਦੇ ਨੇ, ਆਹ ਨਾ ਖਾਓ, ਆਹ ਖਾ ਲਓ, ਇਸ ਤਰ੍ਹਾਂ ਦਾ ਖਾ ਲਓ, ਇਸ ਤਰ੍ਹਾਂ ਦਾ ਖਾ ਲਓ। ਅੱਛਾ, ਇੰਨਾ ਕਮਾਲ ਹੈ, ਇੰਨਾ ਗਿਆਨ ਵੰਡਿਆ ਜਾ ਰਿਹਾ ਚਾਰ ਚੁਪੇਰੇ, ਵੀ ਗਜਬ ਹੀ ਹੈ ਬੰਦੇ ਨੂੰ। ਤਾਂ ਉਹਨਾਂ ਕਿਹਾ ਚਲੋ ਪਤਾ ਕਰੀਏ ਆਖਿਰਕਾਰ ਇਹ ਜਿਹੜਾ ਗਿਆਨ ਲੋਕ ਲੈ ਰਹੇ ਨੇ, ਵੰਡ ਰਹੇ ਨੇ, ਇਹਦਾ ਕੋਈ ਬੇਸ ਵੀ ਹੈ। ਉਹਨਾਂ ਨੂੰ ਮੋਰ ਦੈਨ 95% ਇਨਫੋਰਮੇਸ਼ਨ ਜਿਹੜੀ ਹੈ ਉਹ ਇਨਐਕਿਊਰੇਟ, ਬਿਲਕੁਲ ਰੋਂਗ ਇਨਫੋਰਮੇਸ਼ਨ, ਜਿਹਦਾ ਕੋਈ ਬੇਸ ਨਹੀਂ, ਕੋਈ ਕੁਛ ਨਹੀਂ, ਜਿਹਦੇ ਜਿਵੇਂ ਦਿਨ 'ਚ ਆਇਆ, ਜਿਵੇਂ ਜਿਹਦੇ ਖਿਆਲ 'ਚ ਆਇਆ, ਉਸੇ ਰੂਪ ਦੇ ਵਿੱਚ। ਕਿਸੇ ਨੇ ਕਿਹਾ ਤੁਹਾਡੇ ਗੋਡੇ ਦੁਖਦੇ ਨੇ, ਹਾਂਜੀ ਦੁਖਦੇ ਨੇ, ਕਿਉਂ ਦੁਖਦੇ ਨੇ, ਕਹਿੰਦੇ ਇਸ ਕਰਕੇ ਦੁਖਦੇ ਨੇ ਕਿ ਤੁਸੀਂ ਖੜ੍ਹੇ ਹੋ ਕੇ ਪਾਣੀ ਪੀਂਦੇ ਹੋ, ਪਾਣੀ ਬਹਿ ਕੇ ਪੀਆ ਕਰੋ, ਗੋਡੇ ਦੁਖਣੇ ਠੀਕ, ਅਜੀਬ ਤਰ੍ਹਾਂ ਦੀ ਹਾਲਤ ਹੈ। ਹਰ ਇੱਕ ਹੀ ਪੰਡਿਤ ਹੈ, ਹਰ ਇੱਕ ਹੀ ਵਿਦਵਾਨ ਹੈ, ਹਰ ਇੱਕ ਹੀ ਡਾਕਟਰ ਹੈ, ਇਹ ਇਸ ਕਿਸਮ ਦੇ ਸੰਸਾਰ ਦੇ ਵਿੱਚ, ਅਤੇ ਇਸ ਆਪ ਮੁਹਾਰੇਪਨ ਦੇ ਵਿੱਚ ਸਿਆਣੇ, ਉਹ ਬੰਦਾ ਪੁੱਛਦਾ ਨਾ ਕਿ ਸਿਆਣੇ ਦੀ ਗੱਲ ਮੰਨ ਲਿਆ ਕਰੋ, ਕਹਿੰਦੇ ਮੰਨ ਲੈਂਦੇ, ਸਿਆਣਾ ਕਿੱਥੇ, ਤੇਰੇ ਸਾਹਮਣੇ ਤਾਂ ਬੈਠਾ ਹੈ, ਕਮਾਲ ਕਰੀ ਜਾਣਾ ਤੂੰ ਬਾਹਰ, ਮੈਂ ਤਾਂ ਤੈਨੂੰ ਦੱਸ ਰਿਹਾ ਮੈਂ ਸਿਆਣਾ ਵਾਂ, ਅਸੀਂ ਸਾਰੇ ਸਿਆਣੇ ਹਾਂ। ਸੋ ਇਹੋ ਜਿਹੀ ਹਾਲਤ 'ਚ ਬਾਬਾ ਕਬੀਰ ਜੀ ਕਹਿੰਦੇ ਹੋ ਸਿਆਣੇ ਹਾਂ, ਜਿਹਨੂੰ ਬੜੀ ਸਮਝ ਆ ਗਈ, ਬੜੀ ਅਕਲ ਆ ਗਈ, ਮਤਲਬ ਦਾਨੇ ਲੋਕਾਂ ਦੇ ਬਚਨ ਨੇ, ਕਹਿੰਦਾ ਵੀ ਜੇ ਤੂੰ ਦਾਅਵੇ ਕਰਦਾ ਵੀ ਜੇਕਰ ਤੂੰ 4 ਕਿਤਾਬਾਂ ਪੜ੍ਹੀਆਂ ਨੇ, ਫਿਰ ਤੈਨੂੰ ਪੁੱਛਣ ਵਾਲੀਆਂ ਗੱਲਾਂ ਬੜੀਆਂ ਨੇ। ਇਹ ਤਾਂ ਜੇ ਕੋਈ ਇਹ ਕਹੇ ਨਾ ਵੀ ਮੈਂ ਬਹੁਤ ਕੁਝ ਜਾਣਦਾ, ਕਹਿੰਦੇ ਫਿਰ ਆ ਜਾ, ਫਿਰ ਤਾਂ ਗੱਲ ਬਣ ਗਈ ਨਾ, ਫਿਰ ਤਾਂ ਸਾਰੇ ਜਵਾਬ ਤੇਰੇ ਤੋਂ ਲਵਾਂਗੇ। ਇੱਥੇ ਤਾਂ ਦਾਅਵਾ ਦਾ ਜਨ ਹੋ ਤਾਂ ਦਾਅਵਾ ਕਾਹਦਾ ਭਾਈ, ਜਿਹਨਾਂ ਨੂੰ ਸਭ ਕੁਛ ਪਤਾ ਆ, ਅਸੀਂ ਗੁਰੂ ਮਹਾਰਾਜ ਦੇ ਹਜ਼ੂਰ ਬੈਠੇ ਹਾਂ ਬਾਣੀ ਦੀ ਰੋਸ਼ਨੀ ਦੇ ਵਿੱਚ, ਅਤੇ ਗੁਰੂ ਸਾਹਿਬ ਨੂੰ ਅਸੀਂ ਨਤਮਸਤਕ ਹੁੰਦੇ ਹਾਂ, ਅਤੇ ਸਾਡੇ ਗੁਰੂ ਸਾਹਿਬ ਗੁਰੂ ਅਰਜਨ ਪਾਤਸ਼ਾਹ ਜਿਨ੍ਹਾਂ ਨੇ ਬਾਣੀ ਦੀ ਘਾਟ ਸਾਰੇ ਦੀ ਸਾਰੀ ਇਸ ਰੂਪ ਵਿੱਚ ਬਣਾਈ, ਇਸ ਗ੍ਰੰਥ ਸਾਹਿਬ ਦੀ ਜਿਹੜੀ ਇਹ ਸਾਨੂੰ ਬਖਸ਼ਿਸ਼ ਕੀਤੀ, ਅਸੀਂ ਜਿਹੜਾ ਕੌਮੁਲ ਕਿਤਾਬ ਬਣੇ, ਸਾਡੀ ਆਪਣੀ ਕਿਤਾਬ ਬਣੀ, ਸਾਡੀ ਆਪਣਾ ਗ੍ਰੰਥ ਬਣਿਆ, ਸਾਡੀ ਆਪਣੀ ਗ੍ਰੰਥ ਦੀ ਆਭਾ ਸਾਨੂੰ ਪ੍ਰਾਪਤ ਹੋਈ ਗੁਰੂ ਅਰਜਨ ਸਾਹਿਬ ਇਸ ਰੂਪ ਦੇ ਵਿੱਚ। ਖੈਰ ਦੇਖੋ ਕਿੰਨੀ ਮਤਲਬ ਕੈਸੀ ਹਸਤੀ ਹੋਏਗੀ, ਸਭ ਤੋਂ ਜ਼ਿਆਦਾ ਗੁਰਬਾਣੀ ਦੇ ਜਿਹੜਾ ਕੰਟਰੀਬਿਊਸ਼ਨ ਹੈ ਗੁਰੂ ਅਰਜਨ ਸਾਹਿਬ ਦਾ ਆਪਣਾ ਹੈ, ਇਸ ਤੋਂ ਬਿਨਾਂ ਉਹਨਾਂ ਨੇ ਸਾਰੀ ਬਾਣੀ ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਗੁਰੂ ਰਾਮਦਾਸ ਮਹਾਰਾਜ ਤੱਕ ਸਾਰੀ ਕੰਪਾਈਲ ਕੀਤੀ, ਆਡਿਟ ਕੀਤੀ, ਬਹੁਤ ਸੰਸਾਰ ਦੇ ਵਿੱਚ ਸਾਡੀ ਮੈਂਟਲ ਸਿਚੁਏਸ਼ਨ ਠੀਕ ਨਹੀਂ, ਸਾਡੀਆਂ ਹੋਰ ਚੀਜ਼ਾਂ ਠੀਕ ਨਹੀਂ, ਈਵਨ ਨੌਰਥ ਅਮੈਰੀਕਾ 'ਚ ਬੈਠੇ ਹਾਂ, ਨੌਰਥ ਅਮੈਰੀਕਾ ਦੇ ਵਿੱਚ ਇੱਕ ਵੱਡੀ ਦਿੱਕਤ ਇਹ ਆ ਰਹੀ ਹੈ ਕਿ ਲੋਕਾਂ ਨੂੰ ਸਲੀਪਿੰਗ ਡਿਪਰੀਵ ਹੋ ਰਿਹਾ, ਨੀਂਦ ਨਹੀਂ ਆ ਰਹੀ, ਮਤਲਬ ਲੋਕ ਜਿੰਨੀਆਂ ਕੁ ਨਿਆਣੇ ਮਤਲਬ ਕੈਂਡੀਆਂ ਖਾਂਦੇ ਨਾ, ਟੌਫੀਆਂ ਵਗੈਰਾ, ਸਵੀਟਸ ਵਗੈਰਾ ਜਿਹੜੀਆਂ ਹੁੰਦੀਆਂ ਨੇ, ਗਾਲਬਨ ਇੰਨੀਆਂ ਹੀ ਵੱਡੇ ਜਿਹੜੇ ਨੇ ਉਹ ਨੀਂਦ ਦੀਆਂ ਗੋਲੀਆਂ ਅਤੇ ਐਂਟੀ ਡਿਪਰੈਸ਼ਨ ਮੈਡੀਸਨਸ ਅਤੇ ਐਨਗਜ਼ਾਇਟੀ ਰਿਲੇਟਡ ਮੈਡੀਸਨ ਖਾ ਜਾਂਦੇ ਨੇ, ਆਲਮੋਸਟ ਨਿਆਣੇ ਉਨੀਆਂ ਗੋਲੀਆਂ ਸਵੀਟਸ ਨਹੀਂ ਖਾਂਦੇ
जिन्हें वड्डे जड़े ने उन्हें गोलियां खा जाते एंटी डिप्रेशन मेडिसिन से सारा कुछ उस वड्डी समस्या की है कि नींद नहीं आती। अच्छा नींद क्यों नहीं आती? नींद ना आने के बेसिक्स के कारण हो सकते हैं। कारण यह हो सकता है सपोज करो बंदे नूं रात नूं सौण तों पहलां रोटी नहीं मिली खाण वास्ते ते सारी रात बंदा भुखा भुखे नूं कित्थे नींद आए वो कहे भुख लगी है रोटी नहीं खाधी नींद नहीं आ रही मान ली गल। दूसरा कारण यह हो सकता है बंदे कोल सौण वास्ते बैड नहीं चंगी कोई रजाई तलाई कुछ इस रूप दे विच नहीं उत्ते लैण वास्ते उड़न वास्ते कुछ नहीं थले विछाई कुछ नहीं है इहो जी कोई चीज़ होए साधन ना होए बिस्तरा है नहीं नींद कित्थे आए जी मतलब ना पैण लई थां आ ना पैण लई कोई बैड आ ना कोई उस रूप दे विच आ। तीसरी चीज़ यह हो सकती कि बंदे दे कोल जिथे घर थां जिस मकान विच रह रहे उत्थे रौला रप्पा बड़ा आ कोई शांति नहीं सारा कुछ नहीं फिर नींद ना आवे। अच्छा गजब यह है जिस मुबालिक च असी रह रहे हैं इन्हें चो कोई कारण भी नहीं हकीकत है बंदा ये तो जरूर कह सकता आ भी राती खाना बड़ा स्वादी ज़्यादा खा लिया पर यह नहीं है भी वह कहे भी खाण लिया नहीं कुछ भुखा किवें रह सकता भुख वाली तो प्रवृत्ति हो ही नहीं सकती। इस करके खाण लई तो रज के खाण नूं जाणो कि रज के वध रज तो भी वध खाण वास्ते मौजूद है फिर कोई बैड मौजूद नहीं कोई सौण वास्ते मंजी बिस्तरा नहीं ऐसा भी नहीं गा महंगे तो महंगे बैड उन्हां दे उत्ते जिहड़ा हैगा वधिया तो वधिया मैट्रसिस गद्दे वगैरह रह लैण वास्ते वधिया कंबल रजाइयां फिर जिहड़ा बाहर होए गर्मी होए घर दे अंदर टैंपरेचर एंड बिल्कुल उस लैवल का जिस लैवल का शरीर कंफर्ट फील करता है कंफर्टेबल बाहर होए ठंड जिनी होनी है अंदर अंदर बिल्कुल कंफर्ट कंफर्टेबल टैंपरेचर है उस रूप दे विच। अच्छा कमाल यह है कि सारा कुछ एग्जैक्टली शरीर के मुताबिक आ पाउंदा है बिल्कुल शरीर नूं फिर शरीर नूं नींद नहीं आ रही। इहदा मतलब इस साधन संसाधनां की कमी नहीं गई फिर कमी कित्थे है? कमी है बंदे दे अंदर। यह हुण अपना वर्ल्ड है साडी अपनी दुनिया जी अंदर की दुनिया है उहदे विच एक ऐसी हालत बनी पई है ऐसी उथल पुथल आ बंदा उहदे तों बाहर किवें निकले विचारां ख्यालां की परवाज सज्जे खब्बे दौड़ रही है सारी बंदा उहनां एक ये संसार है ये संसार आ जिहदे च असीं सारे लॉस्ट हो जाने ये ख्यालां दा संसार साडे अंदर चल रहे विचारां दा फुरनियां दा सोचां दा संसार इहनूं किवें पार पाईए जी आ औखा है। आपने कई बार लफ्ज़ सुनिया भव सागर आपने सुनिया होना भव सागर सागर तो समझ आउंदा कि जिवें समुंदर है कोई पानी की वड्डी बॉडी उहनूं सागर कह दिंदे आ असीं भव दे अर्थ बणदे ने डर डर दा सागर। अच्छा भव सागर है कित्थे है? पानी वाला सागर नहीं क्या भव सागर? पानी वाले सागर में तो बंदे ने एडे कमाल का इस्तेमाल किया कि सोच भी नहीं सकते। आप हैरान होवोगे दुनिया की सब तो वध जिहड़ी आवाजाई है साधना की खास करके ढोआ ढवाई है वह समुंदर के पानी से होंगी है तो सब तो सस्ती पैंदी है मुकाबलतन सड़कों से सड़कों तो रोज़ बनाउणियां पैंदियां टुट जांदियां ने वो तो कुदरती तौर पर बनिया हुई सड़क पानी अपने आप जो पूरी पूरी बस शिप तैयार किया शिप जिहड़ा तोर लवो जिधर मर्जी सेल करी जाओ मतलब ये तो उन्होंने तो बंदे ने पूरा पार पा लिया वो तो गल ही कुछ नहीं है वो तो हालत यह है कि समुंदर जिहड़ी तो बड़ी वड्डी बंदे वास्ते कपूर दा पूरा कह लो सरमाया दौलत पैदा करने वाली चीज़ बनी पई है वो तो इस ढंग नाल वो तो बिल्कुल उहदा तो पार पा गया पूरी तरह फिर वो तो भव नहीं दिंदा वो तो डर नहीं दिंदा फिर भव सागर हाँ एक होर सागर है ये सागर बाहर नहीं ये सागर साढ़े अंदर है ये भव सागर डर का सागर जिहदे च डर बनिया है। वैसे दाने लोगों ने कहा वो कहिंदे देखो एक बाहर समुंदर है जिहदे च कदी कदी कोई आवाज़ आउंदी है कि कोई बेड़ा डुब गया नहीं तो सारे बेड़े पार पै जाते कितने कितने कोई रेयरली कोई हुंदा कोई बेड़ी डुबदी अजकल तो उस तो भी बिल्कुल उन्होंने यहोजी टेक्नोलॉजी आजाद कर दी। आप शायद इस बारे वाकफित रखते हो साढ़े इतने जो असी उम्र दराज हो जाने खास करके नॉर्थ अमेरिका के अंदर इन मुल्कों के साढ़े लिए जोड़े रिटायरमेंट होम होंगे ने रिटायरी होम्स जिन्होंने कहा जाता है वो बड़े महंगे होंगे ने कुछ गवर्नमेंट फंडड अपार्टमेंट वगैरह मिलती ने वो थोड़िया होंदिया ने तो उन्हें उन्नी फैसिलिटी नहीं होंगी जिथे वाकया ही बंदा जो एजड हो जाता है जिमें शब्द पढ़ते ना बाबा जी की पावन बाणी का जोबंदी दहलीज से खड़े हुए बंदे कहो परिवार की लोड़ है परिवार की सामभ संभाल करनी चाहिए है वह मोस्टली कहिंदा किहड़ियां कमलियां गल्लां करदे हो हुण लगता मेरे हड प्राण नैण ए एवें चलने ने वाजब
ਉਹਦੀ ਮੈਂ ਕੇਅਰ ਕਰਦਾ। ਸਾਡੇ ਇੱਥੇ ਇੱਕ ਪਲ ਤੁਹਾਡਾ ਲਵਾਂਗਾ ਫਿਰ ਬਾਤ ਵਾਪਸ ਆ ਜਾਂਦਾ। ਨੌਰਥ ਅਮੈਰੀਕਾ ਦੇ ਵਿੱਚ ਇੱਕ ਬੜੀ ਵੱਡੀ ਸਮੱਸਿਆ ਬਣ ਰਹੀ ਹੈ, ਹੋਏ ਕਿ ਉਹ ਕਹਿੰਦੇ ਨੇ ਵੀ ਬੱਚੇ ਖਾਸ ਕਰਕੇ ਯੰਗ ਹੈ, ਉਹ ਕਹਿੰਦੇ ਟੂ ਅਰਨਿੰਗਸ ਐਂਡ ਨੋ ਕਿਡਸ। ਕਮਾਈਆਂ ਦੋ ਜਣੇ ਕਰਕੇ ਲਿਆਉਣ, ਬੱਚਾ ਕੋਈ ਨਹੀਂ ਹੋਣਾ ਚਾਹੀਦਾ, ਫਿਰ ਜ਼ਿੰਦਗੀ ਜਿਉਣ ਦਾ ਮਜ਼ਾ ਆਉਂਦਾ। ਮਤਲਬ ਤੁਹਾਡੇ ਕੋਲ ਐਨਫ ਸਫੀਸ਼ੀਐਂਟ ਫੰਡਸ ਹੋਣ, ਰਿਸਪੋਂਸੀਬਿਲਿਟੀ ਕੋਈ ਹੋਏ ਨਾ, ਫਿਰ ਤਾਂ ਮੌਜ ਹੀ ਮੌਜ ਆ। ਸੋ ਇਸ ਤਰੀਕੇ ਨਾਲ ਬੱਚਿਆਂ ਦੀ ਇੱਥੇ ਜਨਮ ਦਰ ਜਿਹੜੀ ਹੈ ਉਹ ਨੈਗੇਟਿਵ ਹੈ, ਆਪ ਦੇਖਦੇ ਇਸੇ ਕਰਕੇ ਨਹੀਂ ਇੱਥੇ ਇਮੀਗ੍ਰੇਸ਼ਨ ਲਿਆਈ ਜਾਂਦੀ ਹੈ। ਅੱਛਾ, ਜਿਹੜੇ ਇਮੀਗ੍ਰਾਂਟਸ ਆਉਂਦੇ ਉਹਨਾਂ ਨੂੰ ਮਹਿਸੂਸ ਹੁੰਦਾ ਵੀ ਬਸ ਆਪਾਂ ਅਤੇ ਬਸ ਹੁਣ ਇੱਥੇ ਮੌਜਾਂ ਹੀ ਮੌਜਾਂ ਨੇ, ਸਾਡੇ ਆਉਂਦੇ ਸਮੇਂ 'ਚ ਖਾਨਦਾਨ ਮੌਜਾਂ ਕਰਨਗੇ, ਸਾਰੇ ਕਰਨਗੇ। ਇਹਨੂੰ ਮਿਲਟਿੰਗ ਪੋਟ ਕਿਹਾ ਜਾਂਦਾ ਹੈ। ਜਿਹੜੀਆਂ ਜਨਰੇਸ਼ਨ ਅੱਜ ਤੋਂ ਸਪੋਜ਼ ਕਰੋ, ਸਭ ਤੋਂ ਪਹਿਲਾਂ ਬ੍ਰਿਟਿਸ਼ਰਸ ਆਏ, ਫਿਰ ਆਇਰਿਸ਼ ਆਏ, ਸਕੋਟਿਸ਼ ਆਏ, ਉਸ ਤੋਂ ਬਾਅਦ ਫਿਰ ਯੂਰਪੀਅਨ ਜਰਮਨਸ ਆਏ, ਹੰਗੀਰੀਅਨ ਆਏ, ਜਿਹੜੀ ਲਾਸਟ ਸਾਡੇ ਤੋਂ ਪਹਿਲੀ ਵੱਡੀ ਲੈਵਲ 'ਤੇ ਜਿਹੜੀ ਇੱਥੇ ਨਫ਼ਰੀ ਆਈ ਉਹ ਆਈ ਇਟਾਲੀਅਨਸ ਦੀ, ਜਦਾ ਵਾਕਫਿਤ ਰੱਖਦੇ ਹੋ। ਅੱਜ ਕੱਲ੍ਹ ਕਹਿੰਦੇ ਲੋਕ ਵੀ ਇਮੀਗ੍ਰੇਸ਼ਨ ਦੇ ਖਿਲਾਫ਼ ਬੜਾ ਇੱਥੇ ਇੱਕ ਨੈਰੇਟਿਵ ਬਣਿਆ ਪਿਆ, ਬੜੀ ਲੋਕਾਂ ਦੇ 'ਚ ਇਸ ਤਰੀਕੇ ਨਾਲ ਬਣੀ ਪਈ ਹੈ। ਜਦੋਂ ਇਟਾਲੀਅਨ ਆਇਆ ਨਾ, ਇਟਾਲੀਅਨ ਕਿਤੇ ਬਜ਼ੁਰਗਾਂ ਨਾਲ ਗੱਲ ਕਰਕੇ ਦੇਖਿਆ ਜੇ, ਉਹ ਕਿਤੇ ਵਿਚਾਰੇ ਡਾਊਨ ਟਾਊਨ ਫਾਰਮਿੰਗ ਕਰਦੇ ਹੁੰਦੇ, ਛੋਟੇ ਛੋਟੇ ਫਾਰਮਰ ਜਿਹੜੇ ਸੀਗੇ ਇਟਾਲੀਅਨ ਸੀਗੇ ਮੋਸਟਲੀ ਇੱਥੇ, ਕਿਉਂਕਿ ਡਾਊਨ ਟਾਊਨ ਚਲੇ ਜਾਣ, ਅੱਗੋਂ ਕਿਤੇ ਜਿਹੜਾ ਬ੍ਰਿਟਿਸ਼ਰਸ ਜਾਂ ਆਇਰਿਸ਼ ਕੋਈ ਉੱਥੇ ਪੁਲਿਸ ਆਫਿਸਰ ਹੈਗਾ, ਘੋੜੇ 'ਤੇ ਹੈ, ਉਹ ਘੋੜਾ ਚੜ੍ਹਾਉਂਦਾ ਉੱਤੇ, ਅਤੇ ਬਾਅਦ 'ਚ ਕਹਿਣਾ ਵੀ ਤੂੰ ਘੋੜਾ ਚੜ੍ਹਾਤਾ, ਕਹਿੰਦਾ ਵੀ ਇਹ ਇਟਾਲੀਅਨ ਦਾ ਕੱਦ ਥੋੜ੍ਹਾ ਛੋਟਾ ਹੁੰਦਾ, ਉਹ ਕਹਿੰਦਾ ਕਾਰਨ ਇਹ ਆ ਵੀ ਘੋੜਾ ਰੁਕਿਆ ਹੀ ਨਹੀਂ, ਮੈਂ ਹੀ ਕਰ ਸਕਦਾ, ਜਾਨਵਰ ਹੈ ਜੀ। ਮਤਲਬ ਇਸ ਤਰੀਕੇ ਦੇ ਨਾਲ ਰੇਸ਼ਿਜ਼ਮ ਹੁੰਦਾ ਰਿਹਾ ਇੱਥੇ, ਇਹ ਸਾਰਾ ਕੋਈ ਤੁਹਾਨੂੰ ਉਸ ਰੂਪ ਵਿੱਚ ਮਿਲ ਜਾਏਗਾ। ਫਿਰ ਉਹਨਾਂ ਤੋਂ ਬਾਅਦ ਜਿਹੜੀ ਸਾਡੀ ਵਾਰੀ ਆ ਗਈ, ਸਾਡੇ ਜਿਹੜਾ ਉਹ ਆਖਰਕਾਰ ਲੋਕ ਆਉਣੇ ਸ਼ੁਰੂ ਹੋ ਗਏ ਬਰਾਊਨ ਸਕਿਨ ਵਾਲੇ, ਅਤੇ ਫਿਰ ਇਸ ਕਿਸਮ ਦੇ ਨਾਲ, ਸੋ ਇਹ ਇਸ ਤਰੀਕੇ ਨਾਲ ਇਹ ਮੁਬਾਲਿਕ ਸਾਰੇ ਦਾ ਸਾਰਾ ਵਾਸਤਾ ਲਗਾ ਗਿਆ। ਅੱਛਾ, ਜਦੋਂ ਬ੍ਰਿਟਿਸ਼ਰ ਸੀਗੇ ਪਹਿਲਾਂ ਇੱਥੇ, ਉਹਨਾਂ ਤੋਂ ਬਾਅਦ ਆਇਰਿਸ਼ ਆਏ, ਉਹਨਾਂ ਕਿਹਾ ਗੱਲ ਹੀ ਕੁਛ ਨਹੀਂ, ਆਪਾਂ ਇੱਥੇ ਨਵਾਂ ਕਲਚਰ ਬਿਲਡ ਕਰਾਂਗੇ ਇੱਥੇ। ਉਹ ਖੈਰ ਸਕੋਟਿਸ਼ ਆਏ, ਹੌਲੀ ਹੌਲੀ ਕਰਦੇ ਲੱਗੇ ਆਏ, ਮਿਲਟਿੰਗ ਪੋਟ। ਜਿਵੇਂ ਇੱਕ ਕੋਈ ਤੁਸੀਂ ਉਹ ਰੱਖੀ ਹੈ ਬਟੋਈ ਚੁੱਲ੍ਹੇ ਦੇ ਉੱਤੇ, ਅਤੇ ਉਹਦੇ 'ਚ ਪਾਣੀ ਰਿੱਝ ਰਿਹਾ, ਉਹਦੇ ਤੁਸੀਂ ਦਾਲ ਪਾ ਤੀ, ਚੌਲ ਪਾ ਤੇ, ਕੁਛ ਹੋਰ ਤੀਜਾ ਨਿੱਕੜ ਛੁੱਕੜ ਜੋ ਤੁਹਾਨੂੰ ਆਇਆ ਹੱਥ ਪਾਈ ਸੱਟੀ ਗਏ, ਅਖੀਰ ਤੁਹਾਨੂੰ ਲੱਗਾ ਵੀ ਇਹ ਜਿਹੜਾ ਹੈ ਨਾ ਇਹ ਹੁਣ ਡੋਮੀਨੇਟ ਕਰੇਗਾ, ਇਹ ਜਿਹੜਾ ਆ ਇਹ ਚੀਜ਼ ਨਾਲ ਸਾਰੇ ਤੋਂ ਇਹ ਮਤਲਬ ਉੱਤੇ ਦਿਸੇਗਾ। ਹਕੀਕਤ ਇਹ ਹੈ ਜਦੋਂ ਉਹ ਉੱਬਲ ਰਿਹਾ ਵਟੋਈ ਦੇ ਵਿੱਚ ਜੋ ਕੁਛ, ਉਹ ਸਾਰਾ ਇੱਕੋ ਹੀ ਬਣ ਜਾਣਾ, ਇੱਕੋ ਹੀ ਮਿਲਟਿੰਗ ਪੋਟ। ਜਿਹੜਾ ਕਲਚਰ ਪਿੱਛੋਂ ਤੁਰਿਆ ਹੁੰਦਾ ਉਹੀ ਕਲਚਰ ਹੋ ਜਾਣਾ ਸਾਰਾ। ਸੋ ਸਾਨੂੰ ਲੱਗਦਾ ਕਿ ਲੈ ਉਹ ਇਹਤੇ ਵਿਆਹ ਨਹੀਂ ਕਰਾਉਂਦੇ, ਨਿਆਣੇ ਨਹੀਂ ਹੁੰਦੇ, ਸਾਰਾ ਕੁਝ। ਦੂਜੀ ਤੀਜੀ ਜਨਰੇਸ਼ਨ ਆਪਣੀ ਦੇਖ ਲਓ ਸਾਰੀ, ਜਿਹੜੀ ਆਲਰੇਡੀ ਹੈਗੀ ਹੈ, ਦੇਖ ਸਕਦੇ ਸੀ ਸਾਡੇ ਕੋਲ ਰੋਜ਼ ਇਸ ਕਿਸਮ ਦੇ, ਮਤਲਬ ਜੇ ਡੇਲੀ ਬੇਸਿਸ 'ਤੇ ਨਾ ਵੀ ਹੋਏ ਤਾਂ ਐਵਰੀ ਅਦਰ ਡੇ, ਸੈਕਿੰਡ ਥਰਡ ਡੇ ਇਸ ਕਿਸਮ ਦੇ ਸਵਾਲਾਤ ਲੈ ਕੇ ਲੋਕ ਆਉਂਦੇ ਨੇ, ਭਾਈ ਸਾਹਿਬ ਕੀ ਕਰੀਏ, ਬੱਚੇ 40 ਕ੍ਰੋਸ ਕਰ ਰਹੇ ਨੇ, ਵਿਆਹ ਨਹੀਂ ਕਰਾ ਰਹੇ, ਭਾਈ ਸਾਹਿਬ ਬੱਚਿਆਂ 'ਤੇ ਹੈ ਹੀ ਨਹੀਂ ਕੁਛ, ਭੈਣ ਭਰਾਵਾਂ ਦੀ ਸਾਂਝ ਕੋਈ ਨਹੀਂ, ਭਾਈ ਸਾਹਿਬ ਇਸ ਕਿਸਮ ਦੇ ਨਾਲ ਬਾਤ ਹੋ ਰਹੀ। ਹਾਂ, ਇਹ ਕਲਚਰ ਹੈ ਭਾਈ, ਇਹ ਪਿੱਛੋਂ ਤੁਰਿਆ ਹੁੰਦਾ, ਅੱਗੇ ਅੱਗੇ ਪਾਸ ਹੋਣਾ, ਰਿਲੇ ਰੇਸ ਆ, ਪਿਛਲੇ ਨੇ ਡੰਡਾ ਫੜਿਆ ਸੀ, ਅਗਲੇ ਨੂੰ ਫੜਾ ਕੇ ਲੈ ਫੜ ਭਾਈ, ਚੱਲ ਚੱਲ ਅੱਗੇ ਚੱਲ, ਇਹ ਰਿਲੇ ਰੇਸ ਚੱਲ ਰਹੀ ਸਾਰੀ। ਖੈਰ, ਇੱਥੇ ਬਾਤ ਕੀਤੀ ਜਾ ਰਹੀ ਹੈ ਕਿ ਟੂ ਅਰਨਿੰਗਸ ਐਂਡ ਨੋ ਕਿਡਸ, ਇਨਕਮ ਦੋ ਜਣਿਆਂ ਦੀ ਹੋਏ, ਬੱਚਾ ਕੋਈ ਚਾਹੀਦਾ ਨਹੀਂ, ਮੌਜ ਹੀ ਮੌਜ ਹੈ ਫਿਰ ਤਾਂ। ਹਾਂ, ਇਹ ਮੌਜ ਬਹੁਤ ਹੈ, ਬਿਲਕੁਲ ਠੀਕ ਗੱਲ ਹੈ, ਜ਼ਿੰਮੇਵਾਰੀ ਕੋਈ ਹੈ ਹੀ ਨਹੀਂ, ਆਪਣਾ ਕਮਾਓ ਅਤੇ ਖਾਓ ਹਟਾਓ, ਇਹੀ ਕੋਈ ਜ਼ਿੰਦਗੀ ਮਿਲੀ ਹੈ, ਕਿੰਨੇ ਮੁੜ ਕੇ ਵੇਖਿਆ, ਮੁੜ ਕੇ ਆਉਣਾ ਕਿਸੇ ਨੇ ਇੱਥੇ, ਆ ਕੇ ਦੇਖਣਾ ਕਿਸੇ ਨੇ ਕੀ ਬਣਿਆ ਕੀ ਨਹੀਂ ਇਸ ਰੂਪ, ਬਸ ਮੌਜ ਹੀ ਮੌਜ ਹੈ, ਠੀਕ ਹੈ ਵਧੀਆ, ਬਿਲਕੁਲ ਠੀਕ ਲੱਗਦਾ। ਪਰ ਅਨਫੋਰਚੁਨੇਟ ਪਾਰਟ ਇਹ ਹੈ ਵੀ ਜਿਵੇਂ ਆ ਪਿੱਛੇ ਕੋਵਿਡ ਆ ਗਿਆ ਸੀਗਾ, ਐਵੇਂ ਦੀਆਂ ਚੀਜ਼ਾਂ ਆ ਜਾਣਗੀਆਂ, ਇਹ ਤਾਂ ਸਮ ਹਾਓ ਐਲੋਪੈਥੀ ਨੇ ਕੁਝ ਚੀਜ਼ਾਂ ਬਦਲ ਦਿੱਤੀਆਂ ਥੋੜ੍ਹੀਆਂ ਜਿਹੀਆਂ, ਅਤੇ ਲੋਕਾਂ ਨੂੰ ਲੱਗਣ ਲੱਗ ਗਿਆ ਵੀ ਲੈ ਅਸੀਂ ਤਾਂ ਮਰਨਾ ਹੀ ਨਹੀਂ, ਸਾਨੂੰ ਤਾਂ ਕੁਛ ਹੋਣਾ ਹੀ ਨਹੀਂ। ਐਲੋਪੈਥੀ ਨੇ ਐਵਰੇਜ ਏਜ ਇੱਕਦਮ ਵਧਾ ਤੀ, ਜਿਹੜੀ ਗਾਲਬਨ ਜੇ ਤੁਸੀਂ 150-200 ਸਾਲ ਪਿੱਛੇ ਚਲੇ ਜਾਓ ਤਾਂ 24-25 ਸਾਲ ਹੁੰਦੀ ਸੀ, ਉਹ ਇੱਕਦਮ ਵੱਧਦੀ ਵੱਧਦੀ 80 ਕ੍ਰੋਸ ਕਰ ਗਈ, ਇਟਸ ਅ ਹਿਊਜ। 80 ਸਾਲ ਦੇ ਵਿੱਚ 4 ਪੁਸ਼ਤਾਂ ਬਦਲ ਜਾਂਦੀਆਂ ਨੇ, 20 ਸਾਲ ਦੀ ਇੱਕ ਪੁਸ਼ਤ ਹੁੰਦੀ ਹੈ, 20 ਸਾਲ ਦੇ ਬਾਅਦ ਨਵਾਂ ਬਲੱਡ ਓਵਰਟੇਕ ਕਰ ਲੈਂਦਾ, ਉਸ ਰੂਪ ਵਿੱਚ ਜਦੋਂ ਓਵਰਟੇਕ ਕਰ ਲੈਂਦਾ ਹੈ, ਜਿਹੜੀ ਪਹਿਲੀ ਜਨਰੇਸ਼ਨ ਹੈ ਉਹਦੀ ਜਿਹੜੀ ਰਿਲੇਵੈਂਸ ਹੈ ਉਹ ਘੱਟ ਜਾਂਦੀ ਹੈ। ਜਿਵੇਂ ਸਪੋਜ਼ ਕਰੋ ਅੱਜ ਤੁਸੀਂ ਮੂਵੀਜ਼ ਦੇਖਦੇ ਹੋ, ਗਾਣੇ ਦੇਖਦੇ ਹੋ, ਈਵਨ ਸਟੋਰਾਂ ਦੇ ਕੱਪੜੇ ਦੇਖਦੇ ਹੋ, ਕੱਪੜੇ ਮੋਸਟਲੀ 20-22 ਸਾਲ ਦੀ ਜਨਰੇਸ਼ਨ ਨੂੰ ਟਾਰਗੇਟ ਕਰਕੇ ਬਣਾਏ ਜਾਂਦੇ ਨੇ। ਅਸੀਂ ਉਵੇਂ ਦੀਆਂ ਜੀਨਾਂ ਪਾਈ ਫਿਰਦੇ ਹਾਂ ਜਿਵੇਂ ਦੇ ਜੀਨਾਂ ਜਿਹੜੀਆਂ ਨੇ ਉਹ 20 ਸਾਲ ਦੇ ਨਿਆਣੇ ਪਾਉਂਦੇ ਨੇ, ਕਿਉਂਕਿ ਦੂਜੀਆਂ ਹੋਰ ਕੋਈ ਲੱਭਦੀਆਂ ਨੇ, ਕਰੇ ਕੀ ਬੰਦਾ, ਉਵੇਂ ਦੀਆਂ ਸ਼ਰਟਾਂ ਪਾਈ ਫਿਰਦੇ ਆ ਉੱਥੇ, ਮਤਲਬ ਉਸੇ ਤਰੀਕੇ ਦਾ ਆ। ਫਿਰ ਉਹਨਾਂ ਨੂੰ ਦੇਖ ਕੇ ਸਿਨੇਮਾ ਬਣਦਾ ਆ, ਉਹਨਾਂ ਨੂੰ ਦੇਖ ਕੇ, ਅੱਛਾ ਜਿਹਨਾਂ ਨੂੰ ਲੱਗਦਾ ਵੀ ਸਾਡੇ ਵਾਸਤੇ ਸਾਰਾ ਕੁਝ ਬਣ ਰਿਹਾ, ਜਿਵੇਂ ਉਹਨਾਂ ਦਾ ਉਹਨੇ ਪਾਸ ਹੋਣਾ ਅਗਲੀ ਜਨਰੇਸ਼ਨ। ਸੋ ਸਪੋਜ਼ ਕਰੋ ਦੋ ਜਨਰੇਸ਼ਨ ਪਾਸ ਹੋ ਗਈਆਂ 40 ਕ੍ਰੋਸ ਕਰ ਗਏ, 40 ਤੋਂ ਬਾਅਦ ਤੁਹਾਡੇ ਵਾਸਤੇ ਇਸ ਨੂੰ ਖਾਸ ਕਰਕੇ ਮਿਡ ਏਜ ਸਿੰਡਰਮ ਕਿਹਾ ਜਾਂਦਾ,
40 तो 60 ਦੇ ਵਿੱਚ ਇੱਕ ਅਜੀਬ ਤਰ੍ਹਾਂ ਦੀ ਹਾਲਤ ਬਣਦੀ ਬੰਦੇ ਦੀ। ਉਹ ਜਿਹੜਾ ਹੈ ਉਹ ਮਿਡ ਏਜ ਕ੍ਰਾਈਸਿਸ ਚੋਂ ਲੰਘ ਰਿਹਾ, ਉਹ ਨਾ ਪਿਛਲੇ ਨਾਲ ਰਿਲੇਟ ਕਰ ਪਾਉਂਦਾ, ਨਾ ਅੱਗੇ ਉਹ ਜਿਹੜੀ ਆ ਗਈ ਏਜ ਉਹਦੇ ਨਾਲ ਰਿਲੇਟ ਕਰ ਪਾਉਂਦਾ, ਵਿਚਕਾਰ ਸਟੱਕ ਹੋ ਜਾਂਦਾ। ਐਸੀ ਹਾਲਤ ਦੇ ਵਿੱਚ ਸਰੀਰ ਦੀ ਐਨਰਜੀ ਘੱਟ ਰਹੀ ਹੁੰਦੀ ਹੈ, ਹਾਰਮੋਨਸ ਜਿਹੜੇ ਨੇ ਉਹਨਾਂ 'ਚ ਕੋਈ ਤਬਦੀਲੀ ਆ, ਮਤਲਬ ਬਹੁਤ ਕੁਛ ਅੰਦਰ ਚੱਲ ਰਿਹਾ, ਬਾਹਰ ਚੱਲ ਰਿਹਾ, ਉਹ ਸਾਰੀ ਹਾਲਤ ਵਿੱਚ ਇੱਕ ਅਜੀਬ ਤਰ੍ਹਾਂ ਦੀ ਮਤਲਬ ਖਿੱਚ ਚੜ੍ਹਦੀ ਉਸ ਨੂੰ। ਇਹ ਜਿਵੇਂ ਜਿਵੇਂ ਤੁਸੀਂ ਡੀਪ ਲੈਵਲ 'ਤੇ ਦੇਖਦੇ ਹੋ, ਮਤਲਬ ਅਜੀਬ ਤਰ੍ਹਾਂ ਦੀ ਹਾਲਤਾਂ ਸਾਡੇ ਸਾਹਮਣੇ ਨਜ਼ਰ ਆਪ ਹੁੰਦੀਆਂ ਨੇ। ਖੈਰ ਜਿਹੜੀ ਟੂਕ ਮਾਤਰ ਬੇਨਤੀ ਕਰ ਰਹੇ ਉਹਦੇ 'ਤੇ ਅਹਿਸਾਸ ਕਰਾਂ। ਹੋਇਆ ਇਹ ਕਿ ਹੁਣ ਸਪੋਜ਼ ਕਰੋ ਇਹੋ ਜਿਹੇ ਸਮੇਂ 'ਚ ਕੋਵਿਡ ਆ ਗਿਆ, ਹੁਣ ਕੋਵਿਡ ਆਇਆ, ਕੋਵਿਡ ਵਿੱਚ ਬੜਾ ਫੈਟਲ ਸੀਗਾ, ਬੜੇ ਲੋਕਾਂ ਦੀਆਂ ਜਾਨਾਂ ਗਈਆਂ ਕੋਵਿਡ ਵਿੱਚ, ਅਤੇ ਸਭ ਤੋਂ ਵੱਧ ਜਾਨਾਂ ਗਈਆਂ ਓਲਡ ਹੋਮਸ ਵਿੱਚ ਰਹਿਣ ਵਾਲਿਆਂ ਦੀਆਂ, ਬਜ਼ੁਰਗਾਂ ਦੀਆਂ। ਬਾਅਦ 'ਚ ਇਨਕੁਆਇਰੀ ਵੀ ਹੋਈ ਬਹੁਤ ਸਾਰੀ, ਅਤੇ ਇਨਕੁਆਇਰੀ 'ਚ ਪਤਾ ਲੱਗਾ ਵੀ ਬਹੁਤੇ ਤਾਂ ਕੋਵਿਡ ਨਾਲ ਤਾਂ ਮਰੇ ਹੀ ਨਹੀਂ, ਕਿਸੇ ਨੇ ਪਾਣੀ ਨਹੀਂ ਪੁੱਛਿਆ, ਪਾਣੀ ਬਿਨੇ ਮਰ ਗਏ, ਉਹ ਦਵਾਈ ਦੇਣੀ ਸੀ ਦਵਾਈ ਬਿਨੇ ਮਰ ਗਏ, ਰੋਟੀ ਨਹੀਂ ਪੁੱਛੀ ਕਿਸੇ ਨੇ ਜਦੋਂ ਉਹਨੇ ਮਿਲਟਰੀ ਕਾਲ ਕੀਤੀ, ਕਿਉਂਕਿ ਆਖਿਰਕਾਰ ਜਿਹੜੇ ਉਹਨਾਂ ਦੀ ਵਰਕਰ ਸਪੋਰਟ ਕਰਨ ਵਾਲੇ ਨੇ ਉਹ ਤਾਂ ਪੇ ਵਾਸਤੇ ਨੇ, ਉਹਨਾਂ ਦੀ ਕੋਈ ਇਮੋਸ਼ਨਲ ਸਾਂਝ ਤਾਂ ਹੈ ਨਹੀਂ ਗੀ। ਉਹ ਉਹਨਾਂ ਨੂੰ ਕੀ ਲੱਗੇ ਵੀ ਉਹਨਾਂ ਨੂੰ ਤਾਂ ਇਹ ਵੀ ਤਨਖਾਹ ਮਿਲਣੀ, ਉਹਦੇ ਅਕੋਰਡਿੰਗ ਚਾਰਟ ਪੂਰਾ ਕਰਨਾ ਉਹਨਾਂ ਨੇ ਸਾਰਾ ਕੁਛ, ਅਤੇ ਹੁਣ ਉਹ ਕਹਿੰਦੇ ਵੀ ਮਤਲਬ ਖੂਹ ਪਏ ਚਾਰਟ, ਆਪ ਬਿਮਾਰ ਹੋ ਜਾਵੇ ਮਰਾਂਗੇ, ਚਲੋ ਘਰ ਨੂੰ ਚਲੀਏ, ਉਹ ਸਾਰਾ ਕੁਝ ਇਸ ਰੂਪ ਵਿੱਚ ਹੋ ਗਿਆ। ਅੱਛਾ, ਇਸ ਸਮੇਂ ਦੇ ਵਿੱਚ ਸਾਰੇ ਬਜ਼ੁਰਗ ਹੀ ਐਵੇਂ ਪੂਰੇ ਹੋ ਗਏ, ਮਰ ਗਏ, ਖਤਮ ਹੋ ਗਏ? ਨਹੀਂ, ਐਵੇਂ ਨਹੀਂ ਹੋਇਆ। ਉਹ ਬਜ਼ੁਰਗ ਜਿਨ੍ਹਾਂ ਦੀ ਕੋਈ ਕੋਈ ਕੇਅਰ ਸੀਗੀ, ਜਿਨ੍ਹਾਂ ਨੂੰ ਕੋਈ ਸਾਂਭਣ ਵਾਲਾ ਸੀਗਾ, ਹੁਣ ਬਾਣੀ 'ਚ ਆ ਜਾਓ ਵਾਪਸ। ਦੇਖੋ ਚੀਜ਼ਾਂ ਬੰਦੇ ਨੂੰ ਇਸੇ ਕਰਕੇ ਕਿਹਾ ਗਿਆ, ਅੱਖਾਂ ਖੋਲ੍ਹ ਕੇ ਜੀ ਧਰਤੀ ਦੇ ਉੱਤੇ। ਮਹਾਰਾਜ ਦਾ ਸ਼ਬਦ ਆ ਬੜਾ ਲੰਮਾ ਚੌੜਾ, ਆਪਣੇ ਕਈ ਵਾਰੀ ਪੜ੍ਹਿਆ ਹੋਣਾ, ਰਮਈਆ ਕੇ ਗੁਣ ਚੇਤ ਪੁਰਾਨੀ, ਕਵਨ ਮੂਲ ਅਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਹਨੇ ਉਬਾਰਿਆ, ਬਾਰ ਵਿਵਸਥਾ ਤੁਝੈ ਪਿਆਰੇ, ਦੂਧ ਪਰ ਜੋਬਨ ਭੋਜਨ ਮੁਕਸੂਦ, ਬਿਰਧ ਭਇਆ ਉੱਪਰ ਸਾਕ ਸੈਨ, ਬਿਰਧ ਭਇਆ ਉੱਪਰ ਸਾਕ ਸੈਨ। ਉਹ ਸਮਾਂ ਆ ਗਿਆ ਜਦੋਂ ਬਿਰਧ ਹੋ ਗਿਆ, ਜਦੋਂ ਹੱਥ ਪੈਰ ਜਿਹੜਾ ਹੈ ਨੈਣ ਪ੍ਰਾਣ ਉਵੇਂ ਕੰਮ ਨਹੀਂ ਕਰਦੇ, ਅਤੇ ਇਹ ਸਮਾਂ ਆਉਣਾ ਅਲਟੀਮੇਟਲੀ। ਆਖਿਰਕਾਰ ਤੁਸੀਂ ਜੇ ਸਾਰਾ ਲਿਟਰੇਚਰ ਪੜ੍ਹੋਗੇ, ਮੈਂ ਬਾਤ ਭਾਵ ਸਾਗਰ 'ਤੇ ਕਰ ਰਿਹਾ, ਟੁੱਕ ਮਾਤਰ ਵਾਪਸ ਇਗਜ਼ਾਮਪਲੀ ਤੌਰ 'ਤੇ ਬਾਤ ਕਰਕੇ ਵਾਪਸ ਆ ਰਿਹਾ। ਕਹਿੰਦੇ ਨੇ ਮਹਾਤਮਾ ਬੁੱਧ, ਅਤੇ ਇਹਦਾ ਅਸਲ ਨਾਂ 'ਤੇ ਜਿਹੜਾ ਸੀਗਾ ਗੌਤਮ ਸਿਧਾਰਥ ਸੀਗਾ, ਇਹਦਾ ਜਿਹੜਾ ਅਸਲ ਨਾਂ ਸੀਗਾ। ਅਤੇ ਹੋਇਆ ਕਿ ਵਡੇਰੀ ਉਮਰੇ ਮਾਂ ਬਾਪ ਦੇ ਘਰ ਪੈਦਾ ਹੋਇਆ, ਉਹਨਾਂ ਦੀ ਉਮਰ ਕਾਫੀ ਹੋ ਚੁੱਕੀ ਸੀ ਜਦੋਂ ਪੈਦਾਇਸ਼ ਹੋਈ ਇਹਦੀ, ਅਤੇ ਪਛਲੇਰੀ ਉਮਰੇ ਰਾਜੇ ਨੂੰ ਮੁੰਡਾ ਮਿਲਿਆ, ਅਤੇ ਰਾਜਾ ਤਾਂ ਬੜਾ ਮੋਹ ਕਰਦਾ ਉਹਦਾ, ਉਹਨੂੰ ਕਿਸੇ ਕਿਸਮ ਦੇ ਨਾਲ ਤੱਤੀ ਹਵਾ ਨਹੀਂ ਲੱਗਣ ਦਿੰਦਾ, ਉਹਨੂੰ ਹਰ ਵਕਤ ਫੁੱਲਾਂ ਦੀ ਖੁਸ਼ਬੂ ਦਿੰਦਾ, ਹੱਥਾਂ ਛਾਵਾਂ ਕਰਦਾ, ਉਸ ਰੂਪ ਵਿੱਚ ਰੱਖਦਾ, ਸੋ ਮਹਿਲ ਦੇ ਵਿੱਚ ਹਮੇਸ਼ਾ ਰਹਿੰਦਾ। ਆਖਿਰਕਾਰ ਅੱਜ ਕਿਤੇ ਮਹਿਲ ਵਿੱਚੋਂ ਬਾਹਰ ਚੱਲਾ, ਤਾਂ ਸ਼ਾਇਦ ਪਹਿਲੀ ਵਾਰ ਉਹ ਇਕੱਲਾ ਬਾਹਰ ਚੱਲਾ, ਆਪਣੇ ਸਿਰਫ ਜਿਹੜਾ ਉਹਦਾ ਬੱਗੀ ਰਾਈਡਰ ਹੁੰਦਾ, ਜਿਹਨੂੰ ਅਸੀਂ ਰਥਵਾਨ ਕਹਿੰਦੇ ਹਾਂ, ਰੱਥ ਚਲਾਉਣ ਵਾਲਾ, ਉਹਦੇ ਨਾਲ, ਅਤੇ ਉਹ ਰੱਥ ਦੇ ਉੱਤੇ ਬੈਠਾ ਆ, ਅਤੇ ਰੱਥ ਜਿਹੜਾ ਹੈਗਾ ਉਹ ਰਥਵਾਨ ਰੱਥ ਹਾਕ ਰਿਹਾ, ਚਲਾ ਰਿਹਾ। ਅਤੇ ਪਹਿਲੀ ਵਾਰੀ ਅੱਜ ਉਹਨੇ ਕੁਛ ਚੀਜ਼ਾਂ ਦੇਖੀਆਂ ਨੇ ਜਿਹੜੀਆਂ ਉਸ ਤੋਂ ਪਹਿਲਾਂ ਨਹੀਂ ਸੀ ਸ਼ਾਇਦ ਦੇਖੀਆਂ ਹੋਣੀਆਂ ਕਦੇ, ਜੇ ਦੇਖੀਆਂ ਹੁੰਦੀਆਂ ਤਾਂ ਫਿਰ ਐਵੇਂ ਦੇ ਸਵਾਲ ਨਾ ਪੁੱਛਦਾ। ਉਹ ਜਿਵੇਂ ਰੱਥ ਤੁਰਦਾ ਆ, ਅਤੇ ਥੋੜ੍ਹੀ ਦੂਰ ਜਾ ਕੇ ਕੀ ਦੇਖਦਾ, ਇੱਕ ਸ਼ਖਸ ਆ, ਹੱਥ 'ਚ ਖੁੰਡੀ ਫੜੀ ਹੈ, ਕਮਰ ਉਹਦੀ ਇਸ ਤਰੀਕੇ ਨਾਲ ਦੂਰੀ ਹੋਈ ਹੈ, ਚਿਹਰਾ ਬਿਲਕੁਲ ਝੁਰੜੀਆਂ ਨਾਲ ਭਰਿਆ ਪਿਆ ਹੈ, ਵਾਲ ਬਿਲਕੁਲ ਕਹਿ ਲਓ ਚਿੱਟੇ ਦੁੱਧ ਵਰਗੇ ਹੋਏ ਪਏ ਨੇ, ਅਤੇ ਬਿਲਕੁਲ ਬਹੀਸ਼, ਥੱਕਿਆ, ਟਾਇਰਡ ਉਸ ਰੂਪ ਵਿੱਚ, ਅਤੇ ਬੜੀ ਮੁਸ਼ਕਿਲ ਨਾਲ ਕਦਮ ਪੁੱਟ ਰਿਹਾ। ਇਹ ਨੌਜਵਾਨ ਰਾਜਕੁਮਾਰ ਨਾ ਗੌਤਮ ਸਿਧਾਰਥ, ਇਹਦੇ ਨੈਣ ਪ੍ਰਾਣ ਨਰੋਏ ਬਿਲਕੁਲ ਇਸ ਰੂਪ ਦੇ ਵਿੱਚ, ਚਮੜੀ ਲਿਸ਼ਕਦੀ, ਇਹਨੂੰ ਸਾਰਾ ਰਾਜ ਦਰਬਾਰ ਵਿੱਚ ਰਹਿੰਦਾ, ਆਲੇ ਦੁਆਲੇ ਸਾਰੇ ਨੌਕਰ ਚਾਕਰ ਪੂਰੇ ਐਨ ਨੌਬਰ ਨੌ ਰਹਿੰਦੇ। ਮਾਂ ਬਾਪ ਇਹਦੇ ਥੋੜ੍ਹੇ ਉਮਰ ਦਰਾਜ਼ ਹੋਣਗੇ, ਪਰ ਉਹ ਆਖਿਰਕਾਰ ਰਾਜੇ ਨੇ, ਉਹਨਾਂ ਦੇ ਕੋਲ ਵੈਦ ਹਕੀਮ ਨੇ, ਮਾਲਿਸ਼ਾਂ ਕਰਨ ਵਾਲੇ ਲੋਕ, ਸਾਂਭ ਸੰਭਾਲ, ਬਿਲਕੁਲ ਲਿਸ਼ਕਦੇ ਪੁਸ਼ਕਦੇ ਚਿਹਰੇ ਮੋਹਰੇ ਦੇਖੇ ਸਭ ਉਸ ਰੂਪ ਵਿੱਚ। ਅੱਜ ਉਹ ਕੀ ਦੇਖ ਰਿਹਾ ਹੈ, ਇੱਕ ਸਰੀਰ ਜਿਹੜਾ ਬਿਲਕੁਲ ਝੁਕਿਆ ਪਿਆ, ਜਿਹਦੇ ਹੱਥ 'ਚ ਲਾਠੀ ਫੜੀ ਹੈ, ਜਿਹਦੇ ਸਰੀਰ ਚਿਹਰਾ ਦੇਖਣ ਨੂੰ ਜੀ ਨਹੀਂ ਕਰਦਾ, ਬਿਲਕੁਲ ਬਿਰਧ ਉਸ ਰੂਪ ਦੇ ਵਿੱਚ, ਉਹ ਆਪਣੇ ਸਾਰਥੀ ਨੂੰ ਪੁੱਛਦਾ ਆ, ਇਹਨੂੰ ਕੀ ਹੋਇਆ, ਆਹ ਬਿਮਾਰ ਹੋ ਗਿਆ, ਇਹਨੂੰ ਇਲਾਜ ਦੀ ਲੋੜ ਆ, ਆਹ ਕੀ ਬਣ ਗਿਆ ਇਸਨੂੰ। ਉਹ ਸਾਰਥੀ ਹੱਸ ਪਿਆ, ਕਹਿਣ ਲੱਗਾ ਰਾਜਕੁਮਾਰ, ਤੂੰ ਪਹਿਲੀ ਵਾਰੀ ਕਿਸੇ ਬਜ਼ੁਰਗ ਨੂੰ, ਕਿਸੇ ਬੁੱਢੇ ਨੂੰ ਦੇਖਿਆ, ਤੈਨੂੰ ਕੋਈ ਆਈਡੀਆ ਨਹੀਂਗਾ, ਇਹ ਕੋਈ ਬਿਮਾਰ ਨਹੀਂਗਾ, ਇਹ ਅਸਲ ਵਿੱਚ ਜ਼ਿੰਦਗੀ ਦਾ ਇੱਕ ਪੜਾਅ ਆ, ਜਿਹਦੇ 'ਚ ਮੈਂ, ਤੂੰ ਅਤੇ ਹੋਰ ਸਾਰੇ ਜਾਣਗੇ। ਇਹ ਤੁਹਾਨੂੰ ਪਹਿਲਾਂ ਸ਼ੌਕ ਲੱਗਾ ਸੀਗਾ, ਉਹ ਇੱਕਦਮ ਆਪਣੀ ਕੰਚਨ ਵਰਗੀ ਕਾਇਆ ਨੂੰ ਦੁਬਾਰਾ ਨਿਹਾਰਦਾ, ਅਤੇ ਨਿਹਾਰ ਕੇ ਕਹਿੰਦਾ ਸਾਰਥੀ ਤੂੰ ਸੱਚ ਕਹਿ ਰਿਹਾ,
ये काया एवें दी हो जाएगी? कह लगा जी बिल्कुल एवें दी होएगी। ये बिल्कुल एक कुदरत का कानून है, दस्तूर है, कोई नहीं बदल सकता। क्या राजकुमार एक दिन आवेगा मैं भी एवें खुंडी फड़ के तुरंगा जिमें तुर रहा है, मेरा भी चेहरा वेख के जिन्होंने खुशी मिलती है मेरे चेहरे में तकिया तेन खीण आवेगी कि ओहो यह चुरड़िया मारिया हुआ चेहरा। राजकुमार एक दिन जिमें ये हथ कंब रहे ने मेरे भी कंबणगे तेरे भी कंबणगे। बाबा फरीद जी का बन जा आपने बचन कई बार सुनया होना है, फरीदा किन्नी निक्की जंगी थल डूंगर भव्यों, जंगी इतों शब्द बनया जंगिया लत्तां दा जोड़ जिते हुंदा, लत्तां मोस्टली ये मन्या जांदा आ साढ़े उतले कद नालों थोड़ियां जिहे कितें छोटियां हुंदियां, छोटा इहदा रूप हुंदा है। क्या गया इन्हियां छोटियां छोटियां लत्तां नाल बंदे ने थल डूंगर की पहाड़ की थल की पर्बत किहड़ी चीज़ नहीं घुम मारी जिथे मर्जी। बंदे नूं लगदा है जवान बच्चे नूं मतलब एक एज बंदा होए इतने आके लिफ्ट की वेट कर रहा हो तो कहीं लिफ्ट लग आने अजे ना पाँच मिनट लगन गए तो कोल ही को पोता पोती को दोता दोती खड़ा होए तो आके वेखे है कमाल है बापू कमाल ही करी जाना है। देर आर ओनली फोर स्टेयर्स लैट्स कम वी कैन जंप ओवर देर। हो सकता है जवान होए इको ही जंप के दो दो पौड़े इकट्ठे उतरे तो दस पौड़ियाँ एक मिनट च उतर के पंजा स्टैप से उतर के थले आ जाए कहते दैट्स इट। उन्हें कोई आइडिया नहीं गा भलिया जिहड़े गोडे एवें चल रहे ने जिहड़ियां लत्तां एवें छड़प्पे मारदियां ने एवें ना मारनगियां। एक दिन आवेगा क्या किन्नी निक्की जंगी थल डूंगर भव्यम अज फरीदा कुजड़ा सो को सैको हाथियो। अज पानी पीण वाला कुजा भी कोई सरहाने रख जांदा भी बापू आ पानी पिया इस सरहाने ते आ पी लवी ते आउंदा दो घंटे बाद चार घंटे बाद बापू तू पानी नहीं पीता ते ओह आके कहिंदा पुत तू पानी दूर रख गया बापू आ नाल ते है बापू तो तेनू नाल लगता है मेरा हाथ नहीं पहुंचता मैनू बिस्तरे तो थले उतरना पैना मेरे तो उठे नहीं जाता। ये सच है ये एहसास हुंदा बंदा सोचता एवें चलना सब कुछ ना। क्या चेते रखी एक दिन समा आवेगा जिदन तेरे नैन प्राण एवें ना चल सकणगे। उस दिन ये तो नहीं गया ना भी नैन प्राण नहीं चल रहे तो बंदा ज्यौनों हट जाएगा बंदे दी साह चलने हट जाएंगे उन्हें भुख नहीं लगेगी उन्हें कोई साफ सफाई की लोड़ नहीं पेगी उसनू गर्मी सर्दी नहीं लगेगी वो तो सारा कुछ लगना आ फिर की किया जाए। उन्हें क्या गल ही कुछ नहीं जी इन्हों ममालिक क्या वही उन्हें क्रिएट डिफरेंट काइंड ऑफ ओल्ड होम्स असं एवें दी फैसिलिटीज बनावे ओल्ड होम्स बना देंगे उस ओल्ड होम के इको छत हेठ उत्थे डॉक्टर भी होएगा नर्स भी होएगा डाइटिशियन भी होएगा एक्सरसाइज कराने वास्ते भी एक स्पैशल जिम टीचर होएगा पूरी केयर होएगी बटन लगा होएगा आ चीज़ चाहिए आ बटन दब दौ आ चीज़ चाहिए आ बटन दब दौ पूरा सारा कुछ। कोविड आया वो कहेंगे इट्स नॉट वर्किंग ये फैसिलिटी काम नहीं कर पाई पूरी तरह ये सच है। हाँ केयर हुई लोगों की बड़े बड़े एज्ड बंदियां नूं कोविड भी हो गया केयर हुई पूरे नौबर नौ हो गए कौन हो गए जी जिन्होंने साहब ने कहा बिरद भया ऊपर साक सैन मुख अपियाओ बैठ को दैन मुख अपियाओ। वो कहिंदा पानी नहीं लंघता मेरे गल दे थल्ले कहिंदा पापा गल ही कुछ नहीं है ममा कोई गल नहीं तुसी माड़े जे उत्ते दो सरहाने रख के पिछे बिठाया चम्मच थोड़ा जा पाया जीभ ते रखिया मम बस जीभ गिली कर लो हौली हौली करके गिलास पानी का पिया दिता। अगले दिन थोड़ा जा शरीर होर सावा हफ्ते दो हफ्ते बाद शरीर नरवा होना शुरू हो गया। वो कहिंदे नहीं सानू दो इनकम चाहिए बच्चा चाहिए कोई नहीं दैट्स इट। वो भले आ देखते सही ये मैं विनती कर रहा चीज़ों को बड़े गौर नाल देखो ये चीज़ा जिहड़ा धर्म का कॉन्सैप्ट आ ये दो रूपां च वरतदा आ ज़्यादातर धर्म की जिहड़ी आभा जिहड़ी पूजा ते पुजारीवाद विचों निकली है वह निकली है आफ्टर लाइफ भी हूँ जो कुछ है ठीक है मुक्ति चाहिए है मरण तो बाद स्वर्ग। कई बार मैं लोग पुछते हैं मैं बयान करना डू यू बिलीव इन हैवन तो मेरा आंसर होंगे वी हैवंट बीन इन हैवन येट कहते बट आई टॉक अबाउट तू स्वर्ग पहुंचे नहीं अजे तक स्वर्ग कितने है। एक तो स्वर्ग वो आ
ਜਿਹੜੇ ਸਵਰਗ ਬਾਰੇ ਖਾਹਿਸ਼ ਰੱਖੀ ਹੈ ਮਰਨ ਤੋਂ ਬਾਅਦ ਮਿਲੇਗਾ, ਜੇ ਉਹਦੇ 'ਚ ਬਿਲੀਵ ਕਰਦੇ ਹੋ ਮਰਨ ਤੋਂ ਬਾਅਦ ਸਵਰਗ ਮਿਲੇਗਾ, ਫਿਰ ਛੇਤੀ ਜਾਓ, ਫਿਰ ਨਰਕਾਂ ਦੇ ਲਈ ਭੋਗਣਾ, ਫਿਰ ਤਾਂ ਪਹੁੰਚੋ ਛੇਤੀ ਉੱਥੇ। ਅਤੇ ਜੇ ਵਾਕਿਆ 'ਚ ਕੋਈ ਸਵਰਗ ਚਾਹੀਦਾ ਤਾਂ ਸਭ ਤੋਂ ਵੱਡਾ ਸਵਰਗ ਜਿਹੜਾ ਹੈ ਉਹ ਬੰਦੇ ਦੀ ਆਪਣਾ ਘਰ ਆ, ਆਪਣਾ ਪਰਿਵਾਰ ਆ, ਆਪਣਾ ਆਲਾ ਦੁਆਲਾ ਆ, ਉਹਨੂੰ ਭੋਗ, ਉਹਨੂੰ ਮਾਣ, ਉਹਨੂੰ ਅਹਿਸਾਸ। ਉਹਦੇ ਵਾਸਤੇ ਇਹਨੂੰ ਫਿਰ ਧਰਮ ਨੂੰ ਸਹੀ ਰੂਪੇ ਸਮਝਣ ਦੀ ਜਾਚ ਚਾਹੀਦੀ ਹੈ, ਜਿਹਦੀ ਬਾਤ ਗੁਰਬਾਣੀ ਵਾਰ ਵਾਰ ਕਰ ਰਹੀ ਹੈ। ਮੈਂ ਟੂਕ ਮਾਤਰ ਬੇਨਤੀ ਕਰ ਰਿਹਾ ਸੀਗਾ ਕਿ ਜਿਹੋ ਜਿਹਾ ਆਵਰਣ ਮਾਹੌਲ ਅਸੀਂ ਸਿਰਜ ਲਿਆ, ਉਹਦੇ ਵਿੱਚ ਹਾਲਤ ਇਹ ਬਣ ਗਈ ਕਿ ਬੰਦਾ ਕਹਿੰਦਾ ਨਹੀਂ ਨਹੀਂ ਮੈਨੂੰ ਤਾਂ ਲੋੜ ਹੀ ਨਹੀਂ, ਮੈਨੂੰ ਤਾਂ ਸਾਰੀ ਮੁਸ਼ਕਲ ਮੁਸੀਬਤ ਦੀ ਲੋੜ ਨੇਗੀ, ਸੋ ਮੈਂ ਕਾਹਦੇ ਲਈ, ਮੈਂ ਤਾਂ ਆਪਣੀ ਇਨਕਮ ਅਰਨ ਕਰਾਂ, ਆਪਣੀ ਐਸ਼ੋ ਪ੍ਰਸਤੀ 'ਚ ਇਹੋ ਜਿਹੀ ਜ਼ਿੰਦਗੀ ਜੀਵਾਂ। ਸੋ ਇਸ ਸਾਰਾ ਇਸ ਕਿਸਮ ਦੇ ਨਾਲ ਹੁਣ ਹਾਲਤ ਇਹ ਹੈ, ਸਾਡੀ ਖੁਰਾਕ, ਸਾਡੀ ਲੋੜ ਸਿਰਫ ਆਰ ਖੁਰਾਕ ਭੋਜਨ ਅਤੇ ਇਹਨਾਂ ਚੀਜ਼ਾਂ ਨਹੀਂ ਗੀਆਂ, ਸਾਡੀ ਸਭ ਤੋਂ ਵੱਡੀ ਲੋੜ ਹੁੰਦੀ ਹੈ ਸੰਗਤ ਦੀ, ਕੰਪਨੀ। ਅਸੀਂ ਇਕੱਲੇ ਨਹੀਂ ਰਹਿ ਸਕਦੇ ਇਹਨਾਂ ਮੁਬਾਲਿਕ ਦੇ ਅੰਦਰ। ਇੰਗਲੈਂਡ ਦੇ ਅੰਦਰ ਤਾਂ ਹੁਣ ਬੜੀ ਜਲਦੀ ਇੱਕ ਪੂਰਾ ਪੋਰਟਫੋਲੀਓ ਕ੍ਰੀਏਟ ਕਰ ਰਿਹਾ ਹੈਲਥ ਡਿਪਾਰਟਮੈਂਟ, ਜਿਹਨੇ ਡੀਲ ਕਰਨਾ ਆਈਸੋਲੇਸ਼ਨ ਦੇ ਨਾਲ, ਇਕੱਲਤਾ ਦੇ ਨਾਲ, ਇੱਕ ਪੂਰਾ ਪੋਰਟਫੋਲੀਓ ਬਣਾਉਣ ਲੱਗੇ ਨਾ, ਬਿਕੋਜ਼ ਪੀਪਲ ਆਰ ਸਫਰਿੰਗ ਵਿਦ ਅਲੋਨਨੈਸ। ਅਲੋਨਨੈਸ ਇਹਨਾਂ ਮੁਬਾਲਿਕ ਜਿੱਥੇ ਇੰਨੀਆਂ ਪਾਰਟੀਆਂ ਹੁੰਦੀਆਂ, ਇੰਨਾ ਸਾਰਾ ਕੁਝ ਕੰਸਰਟ ਹੁੰਦੇ, ਵੱਡੇ ਵੱਡੇ ਹਜ਼ਾਰਾਂ ਕਈ ਸੈਂਕੜਿਆਂ ਦੀ ਤਾਦਾਦ 'ਚ ਲੋਕ ਮਹਿਫਲਾਂ 'ਚ ਬੈਠਦੇ, ਸਾਰਾ ਕੁਝ। ਹਾਂ, ਬੰਦਾ ਇਕੱਲਾ ਹੋ ਗਿਆ, ਬੰਦਾ ਇੱਕ ਛੱਤ ਦੇ ਹੇਠ ਹੀ ਇਕੱਲਾ ਆ, ਘਰੇ ਬੈਠਾ ਆ, ਦਸ ਜੀਵ ਹੀ ਘਰ ਦੇ ਵਿੱਚ ਨੇ, ਦਸਾਂ ਦੇ ਵਿੱਚ ਇਕੱਲਾ ਬੈਠਾ ਹੋਇਆ, ਇਸ ਤਰ੍ਹਾਂ ਸੋਚ ਰਿਹਾ ਮੇਰੀ ਗੱਲ ਕੋਈ ਨਹੀਂ ਸਮਝਦਾ, ਮੈਨੂੰ ਕੋਈ ਨਹੀਂ ਅੰਡਰਸਟੈਂਡ ਕਰਦਾ, ਆਈ ਐਮ ਅਲੋਨ। ਅਲੋਨਨੈਸ, ਲੋਨਲੀਨੈਸ, ਇਹ ਬੜੀ ਵੱਡੀ ਸਮੱਸਿਆ ਬਣ ਗਈ। ਭਵਸਾਗਰ, ਬਾਹਰ ਬੰਦੇ ਨੂੰ ਦਿੱਕਤਾਂ ਕੋਈ ਨਹੀਂ, ਬਾਹਰ ਬੰਦਾ ਬਹੁਤ ਕੁਝ ਮਾਰਦਾ, ਮੈਂ ਕਿਹਾ ਸਮੁੰਦਰ ਨੂੰ ਪਾਰ ਕਰਤਾ ਬੰਦੇ ਨੇ, ਸਮੁੰਦਰ ਦੇ ਸੀਨੇ ਤਲਹੱਟੀ ਦੇ ਉੱਤੇ ਆ, ਬੇੜੇ ਚਲਾ ਤੇ ਉਸ ਰੂਪ ਦੇ ਵਿੱਚ। ਹੁਣ ਜਿਹੜੀ ਮੈਂ ਟੂਕ ਮਾਤਰ ਬੇਨਤੀ ਕਰ ਰਿਹਾ, ਸ਼ਾਇਦ ਆਪ ਨੂੰ ਅਹਿਸਾਸ ਹੋਏਗਾ ਵੀ ਲੋਕ ਕਹਿੰਦੇ ਅੱਜ ਕੱਲ੍ਹ ਅਸੀਂ ਜਿਹੜਾ ਹੈਗਾ ਓਲਡ ਹੋਮ 'ਚ ਰਹਿ ਲਾਂਗੇ ਸਭ ਕੁਝ। ਹੁਣ ਓਲਡ ਹੋਮ ਦੀ ਪ੍ਰਾਈਜ਼ ਬੜੀਆਂ ਵੱਧ ਗਈਆਂ, ਬੜੀ ਕੀਮਤ ਵੱਧ ਗਈ, ਤੂੰ ਕੀਤਾ ਕਿ ਜਾਏ। ਅੱਜ ਕੱਲ੍ਹ ਪੂਰੇ ਦੇ ਪੂਰੇ ਉਹਨਾਂ ਨੇ ਸ਼ਿਪ ਬਣਾ ਦਿੱਤੇ ਨੇ, ਜਿਨ੍ਹਾਂ ਸ਼ਿਪਸ ਦੇ ਵਿੱਚ ਏਜਡ ਬੰਦੇ ਆਪਣੀ ਉਹ ਪੈਨਸ਼ਨ ਲੈਣ ਕੈਰੀ ਕਰਨ ਵਾਲੇ, ਉਹ ਸ਼ਿਪ 'ਚ ਰਹਿਣ ਲੱਗ ਗਏ ਹੁਣ, ਚਲੋ ਕਰੂਜ਼ 'ਤੇ ਰਹਿੰਦੇ ਹੁਣ, ਬਸ ਰੈਸਟ ਆਫ ਦਾ ਲਾਈਫ ਵੀ ਗੋਨਾ ਲਿਵ ਇਨ ਕਰੂਜ਼। ਕਰੂਜ਼ ਕਿਉਂ? ਕਿਉਂਕਿ ਸਸਤਾ ਪੈਂਦਾ, ਉਹ ਧਰਤੀ 'ਤੇ ਰਹਿਣ ਨਾਲੋਂ ਸਮੁੰਦਰ 'ਤੇ ਰਹਿਣਾ ਸਸਤਾ ਪੈਂਦਾ। ਧਰਤੀ 'ਤੇ ਤਾਂ ਰਹਿਣਾ ਬੰਦਾ ਕੰਮਾਂ ਕਾਰ 'ਤੇ, ਬੰਦੇ ਨੇ ਕੰਮ ਕਾਰ 'ਤੇ ਨਹੀਂ ਜਾਣਾ, ਜਿਹਨੇ ਸਿਰਫ ਆਪਣੀ ਜਿਹੜੀ ਰੈਸਟ ਆਫ ਲਾਈਫ ਜੀਣੀ ਹੈ, ਖਾਣਾ ਪੀਣਾ ਅਤੇ ਬਸ ਮੌਜ ਮਸਤੀ ਕਰਨੀ, ਫਿਰ ਉਹ ਕਰੂਜ਼ 'ਤੇ ਰਹੇ। ਫਿਰ ਉਹ ਸ਼ਿਪ ਦੇ ਵਿੱਚ ਰਹੇ, ਛੋਟਾ ਜਿਹਾ ਕੈਬਿਨ ਬਣਾਇਆ, ਉਹਦੇ ਵਿੱਚ ਉੱਥੇ ਡਾਕਟਰ ਨਰਸ ਰੱਖੇ, ਫੂਡ ਵਗੈਰਾ ਮਿਲਦਾ, ਉਹ ਕਦੀ ਸ਼ਿਪ ਜਿਹੜਾ ਹੈ ਸਪੋਰਟ 'ਤੇ ਲਾਉਣ ਦੇ ਜਾ ਕਦੀ, ਨਾਲੇ ਦੁਨੀਆ ਘੁੰਮ ਰਹੇ, ਨਾਲੇ ਆਪਣਾ ਰਹਿ ਰਹੇ, ਇਸ ਤਰੀਕੇ ਦੇ ਨਾਲ ਹੋ ਰਹੇ। ਜਦੋਂ ਕੋਵਿਡ ਆਇਆ ਉਦੋਂ ਵੀ ਸ਼ਿਪ ਸਭ ਤੋਂ ਪਹਿਲਾਂ ਫਟਾਫਟ ਉਹਨਾਂ ਕਰੂਜ਼ ਸ਼ਿਪ ਖਾਲੀ ਕਰਾਏ, ਕਿਉਂਕਿ ਬਹੁਤ ਮੋਸਟਲੀ ਏਜ ਲੋਕ ਉੱਥੇ ਰਹਿ ਰਹੇ ਸੀ ਸਾਰੇ। ਸੋ ਭਵਸਾਗਰ, ਬਾਹਰਲੇ ਸਾਗਰ ਅਤੇ ਸਮੁੰਦਰਾਂ ਦੇ ਸੀਨਿਆਂ ਦੇ ਉੱਤੇ ਲੋਕ ਬੇੜੇ ਚੜ੍ਹਾ ਕੇ ਤਾਂ ਉੱਥੇ ਰਹਿ ਰਹੇ, ਉੱਥੇ ਚੱਲ ਰਹੇ, ਸਾਰਾ ਕੁਝ ਕਰ ਰਹੇ। ਇੱਥੇ ਭਵਸਾਗਰ, ਹਾਂ ਭਵਸਾਗਰ ਤੁਹਾਡੇ ਖਿਆਲਾਂ ਦਾ ਸਾਗਰ ਹੈ, ਤੁਹਾਡੀਆਂ ਸੋਚਾਂ ਦਾ ਸਾਗਰ ਹੈ, ਇਹ ਤੁਹਾਡੇ ਅੰਦਰ ਜੋ ਚੱਲ ਰਿਹਾ ਹੈ, ਇਹ ਬਵੰਡਰ, ਇਹ ਜਿਹੜੀਆਂ ਲਹਿਰਾਂ ਉੱਠ ਰਹੀਆਂ ਨੇ, ਬੰਦਾ ਇਹਨਾਂ ਤੋਂ ਪਾਰ ਕਿਵੇਂ ਪਏਗਾ? ਸਾਡੇ ਅੰਦਰ ਜਿਹੜੇ ਥੋਟ ਪ੍ਰੋਸੈਸ ਹੋ ਰਿਹਾ ਸਾਰਾ, ਇਹ ਮਾਰ ਰਿਹਾ ਸਾਨੂੰ। ਮਹਾਰਾਜ ਬਿਆਨ ਕਰਦੇ, ਜਿਸਨੇ ਜਗਤ ਨੂੰ ਬਣਾਇਆ, ਜਗਤ ਦਾ ਜੀਵਨ ਦਹਿੰਦ, ਜੇ ਤੂੰ ਉਹਦੇ ਬਣਾਏ ਹੋਏ ਇਸ ਜੀਵਨ ਦੇ ਇਸ ਪੂਰੇ ਕਾਲ ਚੱਕਰ ਨੂੰ ਸਮਝਣਾ ਚਾਹੁੰਦਾ, ਫਿਰ ਉਹਦੇ ਹੀ ਚਰਨ ਪਕੜ, ਉਹਦੇ ਨਾਲ ਹੀ ਸਾਂਝ ਬਣਾ, ਉਹੀ ਤੈਨੂੰ ਦੱਸੇਗਾ ਇਸ ਸਾਰੇ ਭਵਸਾਗਰ ਤੋਂ। ਅਤੇ ਭਵਸਾਗਰ ਜਿਹੜੇ ਤੇਰੇ ਖਿਆਲਾਂ ਦੇ ਬਵੰਡਰ ਉੱਠ ਰਹੇ ਨੇ, ਜਿਹੜੀਆਂ ਤੇਰੇ ਅੰਦਰ ਰਾਵਾਂ ਉੱਠ ਰਹੀਆਂ ਨੇ, ਇਹਨਾਂ ਨੂੰ ਕਿਵੇਂ ਕਾਊਂਟਰ ਕਰਨਾ, ਕਿਵੇਂ ਇਹਨਾਂ ਦੇ ਨਾਲ ਨਜਿੱਠਣਾ ਹੈ ਤੂੰ? ਮਹਾਰਾਜ ਉਹਦੀ ਬਾਤ ਕਰਦੇ, ਜਗ ਜੀਵਨ ਹਰ ਧਿਆਏ ਤਰਣੇ, ਜਗਤ ਦੇ ਜੀਵਨ ਨੂੰ ਧਿਆਉਂਦਿਆਂ ਹੋਇਆਂ ਇਸ ਰੂਪੇ ਤਰਿਆ ਜਾ ਸਕਦਾ, ਇਸ ਤਰੀਕੇ ਨਾਲ ਤਰਨਾ ਹੈ। ਹੁਣ ਗੱਲ ਆ ਗਈ ਅਗਲੇ ਪਾਸੇ, ਅਨੇਕ ਅਸੰਖ ਨਾਮ ਹਰ ਤੇਰੇ, ਨਾ ਜਾਹੀ ਜਿਹਵਾ ਇਤ ਗਣਨੇ। ਅੱਛਾ, ਮੈਂ ਮੁਜਦਨੇ ਵਰਗਾ ਬੰਦਾ ਇੱਥੇ ਸਟੇਜ 'ਤੇ ਬੈਠ ਕੇ ਕਹੇ ਵੀ ਰੱਬ ਦਾ ਨਾਮ ਲਿਆਂ ਤੂੰ ਭਵਸਾਗਰ ਤੋਂ ਪਾਰ ਹੋ ਜਾਏਗਾ, ਤਰ ਜਾਏਗਾ, ਸਾਹਮਣੇ ਵਾਲਾ ਤਰਕ ਦੇ ਨਾਲ ਗੱਲ ਪੁੱਛੇ, ਅੱਛਾ ਕਿਹੜਾ ਨਾਮ ਜੀ? ਇੱਥੇ ਤਾਂ ਰੱਬ ਦੇ ਨਾਂ ਹੀ ਬੜੇ ਨੇ। ਅੱਲਾ ਕਿਆ ਤਰਾਂਗੇ ਕਿ ਵਾਹਿਗੁਰੂ ਕਿਆ ਤਰਾਂਗੇ, ਰਾਮ ਕਿਆ ਤਰਾਂਗੇ ਕਿ ਗੋਡ ਕਿਆ ਤਰਾਂਗੇ, ਦੱਸੋ ਤੁਸੀਂ, ਦੱਸੋ ਕਿਹੜਾ ਕਿਹੜਾ ਨਾਮ? ਇੱਥੇ ਤਾਂ ਮੁਸ਼ਕਲ ਇਹ ਹੈ, ਬੰਦੇ ਨੇ ਪਤਾ ਨਹੀਂ ਆਪਣੀ ਸਹੂਲਤ ਮੁਤਾਬਕ ਕਿੰਨੇ ਕੁ ਨਾਮ ਬਣਾ ਲਏ। ਸਾਡੇ ਇੱਥੇ ਟੋਰਾਂਟੋ ਦੇ ਵਿੱਚ ਇੱਕ TTC ਦੀ ਵਾਲ ਜਿਹੜੀ ਹੈ ਉਹ ਰੈਂਟ ਕਰਕੇ, ਮਤਲਬ ਉਹ ਪੇਡ ਐਡਵਰਟਾਈਜ਼ਮੈਂਟ ਸਪੇਸਿਸ ਹੁੰਦੇ ਨੇ, ਉਹ ਐਡਵਰਟਾਈਜ਼ਮੈਂਟ ਵਾਸਤੇ ਉਹ ਸਪੇਸ ਰੈਂਟ ਕੀਤਾ, ਅਤੇ ਉਹਦੇ ਉੱਤੇ ਇੱਕ ਖਾਸ ਕਮਿਊਨਿਟੀ ਨੇ, ਇੱਕ ਖਾਸ ਉਹਨਾਂ ਦਾ ਸੈਕਟ ਆ, ਉਹਨਾਂ ਨੇ ਲਿਖਾ ਤਾ ਵੀ ਬਲੀਵ ਇਨ ਅੱਲਾ ਨੋਟ ਇਨ ਗੋਡ। ਅਸੀਂ ਅੱਲਾ 'ਚ ਬਲੀਵ ਕਰਦੇ ਹਾਂ, ਗੋਡ 'ਚ ਬਲੀਵ ਨਹੀਂ ਕਰਦੇ। ਉਹ ਬੜੀ ਚਰਚਾ ਹੋਈ ਉਹਦੀ, ਖੂਬ ਰੌਲਾ ਪਿਆ ਸ਼ਹਿਰ ਦੇ ਵਿੱਚ, ਉਹਨੇ ਕਿਹਾ ਵਾਲ ਤਾਂ ਬੰਦ ਕੀ ਇਹ ਤਾਂ ਜਿਹੜਾ ਹੈ ਬੜਾ ਡਿਸਕ੍ਰਿਮੀਨੇਟਰੀ ਜਿਹੜਾ ਉਹ
ਤੁਸੀਂ ਐਡ ਲਾ ਦਿੱਤੀ ਇੱਥੇ ਇਸ ਤਰੀਕੇ ਦੇ ਨਾਲ। ਇਹ ਹੈ, ਲੋਕ ਅਕਸਰ ਇਹ ਗੱਲ ਕਹਿੰਦੇ, ਅੱਛਾ ਤੂੰ ਰਾਮ ਕਹਿੰਦਾ, ਮੈਂ ਵਾਹਿਗੁਰੂ ਕਹਿੰਦਾ, ਇਹ ਰਹੀਮ ਕਹਿੰਦਾ, ਆਹ ਕਹਿੰਦਾ, ਇਸ ਕਿਸਮ ਦੇ ਨਾਲ ਝਗੜੇ ਮੁਫਾਦ ਸਾਰੇ। ਗੁਰਮਤ ਨੂੰ ਜਦੋਂ ਪੜ੍ਹਦੇ ਹਾਂ, ਗੁਰੂ ਬਾਬਾ ਜੀ ਕਹਿੰਦੇ ਉਹ ਭਲਿਆ ਕਿਹੜੇ ਚੱਕਰਾਂ 'ਚ ਪਿਆ, ਆ ਬਚਨ ਆ ਮਹਾਰਾਜ ਕਹਿੰਦੇ ਕਿ ਅਨੇਕ ਅਸੰਖ ਨਾਮ ਹਰ ਤੇਰੇ, ਅਨੇਕ ਅਸੰਖ ਨਾਮ ਹਰ ਤੇਰੇ, ਅਨੇਕ ਮੀਨ ਬਹੁਤ ਸਾਰੇ, ਅਸੰਖ ਮੀਨ ਅਨਕਾਊਂਟੇਬਲ, ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਸੰਖਿਆ ਤੋਂ ਬਾਹਰ, ਅਨੇਕ ਅਸੰਖ ਨਾਮ ਹਰ ਤੇਰੇ, ਹਰੀ ਤੇਰੇ ਹੀ ਨਾਮ ਨੇ ਸਾਰੇ ਦੇ ਸਾਰੇ। ਅਤੇ ਫਿਰ ਕਿਹਾ ਗਿਆ, ਨਾ ਜਾਹੀ ਜਿਹਵਾ ਇਤ ਗਣਨੇ, ਨਾ ਜਾਹੀ ਜਿਹਵਾ ਜਿਹਵਾ ਜੀਵ ਇਤ ਗਣਨੇ, ਇਸ ਢੰਗ ਨਾਲ ਗਿਣਨੇ ਗਿਣੇ ਨਹੀਂ ਜਾ ਸਕਦੇ। ਕਿਹੜੇ ਨਾਮ ਗਿਣੋਗੇ ਤੁਸੀਂ ਉਹਦੇ? ਹਰ ਨਾਮ ਹੀ ਵਾਹਿਗੁਰੂ ਦਾ। ਜੇ ਦੇਖਿਆ ਜਾਏ, ਨਾਮ ਜਿਹੜਾ ਨਾਮ ਆਪਣੇ ਆਪ 'ਚ ਵਰਡ ਆ, ਇਹ ਰੀਪ੍ਰਜੈਂਟ ਕਰਦਾ ਆ ਉਹਦੀ ਹੋਂਦ ਨੂੰ। ਅਸੀਂ ਕਹਿੰਦੇ ਹਾਂ ਨਾਮ ਜਪਿਆ ਕਰੋ, ਹੁਣ ਨਾਮ ਜਪਣ ਦਾ ਮਾਇਨਾ ਵੀ ਸਮਝੋ, ਨਾਮ ਉਹਦੀ ਹੋਂਦ ਦਾ ਅਹਿਸਾਸ ਸੁਰਤ 'ਚ ਪਾਉਣਾ। ਇਹਦੇ ਲਈ ਕਈ ਢੰਗ ਨੇ, ਕਈ ਤਰੀਕੇ ਨੇ, ਅਤੇ ਗੁਰਮਤਿ ਸਕੂਲ ਸਾਰਿਆਂ ਦੀ ਇਜਾਜ਼ਤ ਦਿੰਦਾ, ਕਮਾਲ ਵੀ ਹੈ। ਅੱਛਾ ਸਪੋਜ਼ ਕਰੋ ਸਾਡੇ ਉਸ ਮਬਾਲਿਕ ਦੇ ਵਿੱਚ, ਮਤਲਬ ਹਾਲਤ ਇਹ ਹੈ ਵੀ ਉਸ ਖਿੱਤੇ ਨੇ ਕੁਛ ਵੀ ਨਹੀਂ ਸਿੱਖਿਆ, ਕੁਛ ਵੀ ਨਹੀਂ ਲਰਨ ਕੀਤਾ। ਕਈ ਵਾਰੀ ਮੈਨੂੰ ਕੋਈ ਸੱਜਣ ਪੁੱਛਦੇ ਹੁੰਦੇ, ਕਹਿੰਦੇ ਤੁਸੀਂ ਕਰਾਮਾਤ 'ਚ ਵਿਸ਼ਵਾਸ ਕਰਦੇ ਹੋ? ਮੈਂ ਜਿਹੜੀ ਗੱਲ ਇਹ, ਮੇਰੇ ਵਿਸ਼ਵਾਸ ਨਾ ਕਰਨ ਨਾਲ ਕੋਈ ਫਰਕ ਨਹੀਂ ਪੈਣਾ, ਕਰਾਮਾਤਾਂ ਹੁੰਦੀਆਂ ਨੇ ਅਤੇ ਹੋ ਰਹੀਆਂ, ਤਾਂ ਮੈਂ ਤਾਂ ਖੁਦ ਕਈ ਵਾਰੀ ਨਿਹਾਰਦਾ, ਕਮਾਲ ਦੀ ਕਰਾਮਾਤ ਹੋਈ ਬਈ, ਕਿਹੜੀ ਕਰਾਮਾਤ ਹੋਈ? ਅੱਛਾ ਕਰਾਮਾਤ ਇਹ ਹੋਈ, ਦੋ ਮਬਾਲਿਕ ਆਮੋ ਸਾਹਮਣੇ ਖੜ੍ਹੇ ਨੇ ਅਤੇ ਦੋਨਾਂ ਦੇ ਵਿੱਚ ਫੈਨੈਟਿਕਜ਼ਮ ਜਿਹੜਾ ਆ, ਕੱਟੜਵਾਦ ਆਪਣੇ ਪੂਰੇ ਯੋਵਨ 'ਤੇ ਇਸ ਵਕਤ, ਉਰਲੇ ਪਾਸੇ ਇੰਡੀਆ ਅਤੇ ਪਰਲੇ ਪਾਸੇ ਪਾਕਿਸਤਾਨ। ਅੱਛਾ ਮਹਿੰਗੇ ਤੋਂ ਮਹਿੰਗਾ ਅਸਲਾ ਖਰੀਦ ਰਹੇ ਨੇ ਅਤੇ ਅਸਲਾ ਖਰੀਦ ਕੇ ਨਿਊਜ਼ ਚੈਨਲ ਵਿਖਾ ਰਹੇ ਨੇ ਵੀ ਰਾਫਾਲ ਆ ਗਿਆ ਬਸ, ਹੁਣ ਉਹ ਪਰਲੇ ਪਾਸੇ ਕਹਿੰਦੇ ਉਸ ਤੋਂ ਪਹਿਲਾਂ ਕਹਿੰਦੇ F-16 ਆ ਗਿਆ ਬਸ, ਹੁਣ ਖੈਰ ਨਹੀਂ ਹੈ, ਆਹ ਮਿਜ਼ਾਈਲ ਆ ਗਈ, ਆਹ ਤੋਪ ਆ ਗਈ, ਆਹ ਪੂਰੇ ਐਨ ਬਿਲਕੁਲ ਤੋਪਾਂ ਬੰਦੂਕਾਂ ਬੀੜੀਆਂ ਨੇ ਅਤੇ ਬਸ ਇੱਧਰ ਉੱਧਰ ਤਬਾਹੀ ਵਾਲੇ ਮੰਜ਼ਰ ਬਣੇ ਪਏ। ਅੱਛਾ ਸਾਰੇ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ 550ਵਾਂ ਗੁਰਪੁਰਬ ਆਇਆ ਅਤੇ ਨਾਰੋਵਾਲ ਕਰਤਾਰਪੁਰ ਜਿਹੜਾ ਲੰਘ ਆਇਆ, ਉਹ ਗਜਬ ਹੋ ਗਿਆ, ਉਹ ਖੁੱਲ੍ਹ ਗਿਆ। ਲੋਕ ਕਹਿਣੇ, ਮਤਲਬ ਦੋ ਬਿਲਕੁਲ ਪੱਕੇ ਦੁਸ਼ਮਣ ਜਿਹਨਾਂ ਗਲਮੇ ਫੜੇ ਨੇ ਇੱਕ ਦੂਜੇ ਦੇ ਹੱਥ ਦੇ ਵਿੱਚ, ਅਤੇ ਉਹ ਰਾਹ ਖੁੱਲ੍ਹ ਰਿਹਾ। ਇਹ ਕਰਾਮਾਤ ਹੈ, ਬੰਦਾ ਤਾਂ ਕਦੀ ਵੀ ਨਾ ਖੋਲ੍ਹੇ, ਦੋਨਾਂ ਮੁਲਕਾਂ ਦੇ ਪੋਲੀਟੀਸ਼ੀਅਨ ਖੋਲ੍ਹਣ ਕਦੀ ਵੀ ਨਾ ਖੋਲ੍ਹਣ, ਉਹ ਰਾਜਸੀ ਆਗੂ ਖੋਲ੍ਹਣ, ਉਹ ਕਹਿਣ ਹੱਦ ਹੋ ਗਈ, ਕੱਟੜਵਾਦ ਸਾਰਾ, ਜਿੱਥੇ ਵੋਟ ਬੈਂਕ ਦੀ ਪੋਲਿਸੀ ਸਾਰੇ ਦੀ ਸਾਰੀ ਕਹਿ ਲਓ ਇੱਕ ਤਰੀਕੇ ਦੇ ਨਾਲ ਪੋਲੀਟਿਕਸ ਹੋ ਰਹੀ, ਉੱਥੇ ਕਿਵੇਂ ਕੋਈ ਖੋਲ੍ਹੇ? ਅੱਛਾ ਸਿੱਖਿਆ ਕੁਛ ਨਹੀਂ, ਜਿਸ ਬਾਣੀ ਦੇ ਆਗੋਸ਼ 'ਚ ਬੈਠੇ ਹੋ, ਇਸ ਬਾਣੀ ਦੇ ਕਰਨਧਾਰ ਗੁਰੂ ਨਾਨਕ ਮਹਾਰਾਜ, ਕੁਛ ਵੀ ਨਹੀਂ ਸਿੱਖਿਆ। ਇੱਕ ਬੜੇ ਵੱਡੇ ਆਲਮ ਫਾਜ਼ਲ ਦਾ ਬਚਨ ਆ, ਉਹ ਕਹਿੰਦੇ ਵੀ ਇਸ ਖਿੱਤੇ ਦੀ ਅਸੀਂ ਹਾਲਤ ਦੇਖੀਏ ਸ਼ੁਰੂ ਤੋਂ, ਰਹੀ ਮੁੱਢ ਤੋਂ ਵਾਦੀ ਦੇਸ਼ ਵਾਸੀਆਂ ਦੀ, ਹਰ ਚੀਜ਼ ਦੇ ਕਰਨ ਹਮੇਸ਼ ਟੁਕੜੇ। ਇੱਥੇ ਹਰ ਚੀਜ਼ ਨੂੰ ਵੰਡੀ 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 ਟੁਕੜਿਆਂ 'ਚ ਵੰਡ ਕੇ ਜਿਉਣਾ, ਵੰਡਣਾ ਵੰਡਣਾ ਵੰਡਣਾ, ਇਹੀ ਬਸ ਬੰਦੇ ਦੀ ਪ੍ਰਵਿਰਤੀ ਹੈ। ਕਹਿੰਦੇ ਰਹੀ ਮੁੱਢ ਤੋਂ ਵਾਦੀ ਦੇਸ਼ ਵਾਸੀਆਂ ਦੀ, ਹਰ ਚੀਜ਼ ਦੇ ਕਰਨ ਹਮੇਸ਼ ਟੁਕੜੇ। ਇੱਥੇ ਕਿਹਾ ਧਰਮ ਟੁਕੜੇ, ਮਜ਼ਹਬ ਟੁਕੜੇ, ਬਾਦਸ਼ਾਹ ਟੁਕੜੇ ਅਤੇ ਦਰਵੇਸ਼ ਟੁਕੜੇ, ਸਭ ਕੁਝ ਟੁਕੜੇ ਟੁਕੜੇ। ਕੋਈ ਆਹ ਤੇਰਾ ਆ ਤਾਂ ਮੇਰਾ ਆ, ਤਾਂ ਤੇਰਾ ਰੱਬ ਤਿਆ ਮੇਰਾ ਰੱਬ ਤਿਆ, ਤੇਰਾ ਧਰਮ ਤਿਆ ਮੇਰਾ ਧਰਮ ਤਿਆ, ਤੇਰਾ ਆਈਡੀਅਲ ਤਿਆ ਮੇਰਾ ਆਈਡੀਅਲ ਆ, ਤੇਰਾ ਹੀਰੋ ਅਤੇ ਮੇਰਾ ਹੀਰੋ, ਆਹ ਸਾਰਾ ਕੁਛ ਵੰਡ ਵੰਡਾਈ 'ਚ ਰਿਹਾ। ਕਹਿੰਦੇ ਰਹੀ ਮੁੱਢ ਤੋਂ ਵਾਦੀ ਦੇਸ਼ ਵਾਸੀਆਂ ਦੀ, ਹਰ ਚੀਜ਼ ਦੇ ਕਰਨ ਹਮੇਸ਼ ਟੁਕੜੇ। ਇੱਥੇ ਧਰਮ ਟੁਕੜੇ, ਮਜ਼ਹਬ ਟੁਕੜੇ, ਬਾਦਸ਼ਾਹ ਟੁਕੜੇ ਅਤੇ ਦਰਵੇਸ਼ ਟੁਕੜੇ। ਰਿਹਾ ਕੁੱਲ ਉਮਰ ਜੋੜਦਾ ਜੋ ਟੁਕੜਿਆਂ ਨੂੰ, ਗੁਰੂ ਨਾਨਕ ਸਾਹਿਬ ਜਿਹਨੇ ਟੁਕੜੇ ਜੋੜੇ, ਭਗਤ ਫਰੀਦ ਜੀ, ਭਗਤ ਕਬੀਰ ਜੀ, ਭਗਤ ਸਦਨਾ ਜੀ, ਭਗਤ ਸੈਨ ਜੀ, ਭਗਤ ਨਾਮਦੇਵ ਜੀ, ਭਗਤ ਪੀਪਾ ਜੀ, ਭਗਤ ਰਾਮਾਨੰਦ ਜੀ, ਦੇਖੋ ਕਿਵੇਂ ਮੋਤੀ ਪੁਰਾਏ ਉਹਨੇ ਇਕੱਲਾ ਇਕੱਲਾ ਕਰਕੇ। ਕਿਆ ਰਿਹਾ ਕੁੱਲ ਉਮਰ ਜੋੜਦਾ ਜੋ ਟੁਕੜਿਆਂ ਨੂੰ, ਅਸੀਂ ਉਸ ਦਾ ਕੀਤਾ ਉਪਦੇਸ਼ ਟੁਕੜੇ। ਅਜੀਬ ਹਾਲਤ ਹੈ, ਉਹਦੇ ਉਪਦੇਸ਼ ਨੂੰ ਆਪਣੇ ਘਰ 'ਚ ਹੱਥ ਮਾਰ ਕੇ ਵੇਖ ਲਓ, ਕਿਆ ਹਾਲਤ ਬਣੀ ਪਈ, ਮਤਲਬ ਅਜੀਬ ਹਾਲ। ਬੰਦਾ ਜਦੋਂ ਵਹਿੰਦਾ ਕਹਿੰਦਾ ਕਮਾਲ, ਫਿਰ ਉਸ ਅਦੀਬ ਦੇ ਬੋਲ ਨੂੰ ਦੇਖ ਕੇ ਬਚਨ 'ਤੇ ਵਾਪਸ ਆ ਜਾਂਦਾ, ਕਿਉਂਕਿ ਨਾਮ ਬਚਨ ਆ ਰਿਹਾ ਹੈ, ਅਨੇਕ ਅਸੰਖ ਨਾਮ ਹਰ ਤੇਰੇ, ਨਾ ਜਾਹੀ ਜਿਹਵਾ ਇਤ ਗਣਨੇ। ਇਹ ਜਿਹਵਾ ਕਿਵੇਂ ਗਿਣੇ ਨਾਮ ਤੇਰੇ ਜੀ, ਇੰਨੇ ਨਾਮਾਂ ਨੂੰ ਕਿਵੇਂ ਅਹਿਸਾਸੇ। ਕਿਆ ਰਹੀ ਮੁੱਢ ਤੋਂ ਵਾਦੀ ਦੇਸ਼ ਵਾਸੀਆਂ ਦੀ, ਹਰ ਚੀਜ਼ ਦੇ ਕਰਨ ਹਮੇਸ਼ ਟੁਕੜੇ। ਇੱਥੇ ਧਰਮ ਟੁਕੜੇ, ਮਜ਼ਹਬ ਟੁਕੜੇ, ਬਾਦਸ਼ਾਹ ਟੁਕੜੇ ਅਤੇ ਦਰਵੇਸ਼ ਟੁਕੜੇ। ਰਿਹਾ ਕੁੱਲ ਉਮਰ ਜੋੜਦਾ ਜੋ ਟੁਕੜਿਆਂ ਨੂੰ, ਅਸੀਂ ਉਸ ਦਾ ਕੀਤਾ ਉਪਦੇਸ਼ ਟੁਕੜੇ। ਜਿਸ ਰਾਵੀ 'ਤੇ ਹੋਈ ਸੀ ਚਾਦਰ ਟੁਕੜੇ, ਉਸ ਰਾਵੀ ਤੋਂ ਹੋ ਗਿਆ ਦੇਸ਼ ਟੁਕੜੇ। ਬਿਲਕੁਲ ਕਰਤਾਰਪੁਰ ਰਾਵੀ ਦੇ ਕੰਢੇ, ਉੱਥੇ ਉਹ ਕਹਿੰਦੇ ਚਾਦਰ ਦੇ ਦੋ ਟੋਟੇ ਕਰਦੇ ਉਹਨਾਂ।
वो चादर दे टोटे कादे कादे मुल्क दे टोटे हुए होते, देखो रावी लकीर बनी होते। मतलब कमाल है, बंदा समझदा ही नहीं गया, बंदे दी सुरत भावी पई है, एहसास नहीं गया, सुनो ये किस रूप च, तेरा अल्लाह मेरा राम, तेरा कृष्ण मेरा रहीम, एदा वाहिगुरु एदा गॉड, इस रूप दे विच नाम ने, नामां दा की है, नाम यह ने कि जिनी कोई किसी की कोई वड्याई वेखदा है उस तरीके नाल नामकरण कर दिता है। बाणी दे विच नामां दी कोई गिणती थोड़ा है, कहते हैं डीप लैवल से गल करांगे, दे उत्ते एक एक नाम नूं लैके किवें नाम रिफलैक्ट करते हैं। किसी नूं लगा रब ना मौजूद है सब जगह दे उत्ते, ओमनी प्रेजेंट कहिंदे नूं अंग्रेजी च असीं, उन्हें की किया, उन्हें कहा जी जो मौजूद है सब जगह ते इहदा नाम रखो हर, हर हरी हर सब तो बात। किसी ने कहा नहीं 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 उहदा नाम रखो हर नहीं, उहदा नाम रखदे आ उन्हें सब नूं बनाया है, सब नूं वो जीवन देण वाला आ, जिवें आपां जगजीवन पढ़ रहे सी, इहदा कोई होर कोई जिहड़ा है प्रायवाची इहदा कोई सिनोनिम लभ लो, वो की है गो धरती कहिंदे ने, ते बिंद बिंदन वाले धरती बनाउण वाले वो गोबिंद आ, गोबिंद कह लो बाणी च मौजूद है। किसी ने कहा नहीं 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 वह बिंदन वाला नहीं, वह बनाउण वाला नहीं, वह पालन वाला है। फिर की कहोगे, उन्हें कहो गोपाल, बाबा जी कहते गोपाल कह लो, की फर्क पएगा, सारे नाम तुम्हें गुरु ग्रंथ साहब च मिलने, हर भी वो है, गोबिंद भी वो है, गोपाल भी है, बीठल भी है, अल्लाह भी है, मौला भी है, यू नेम तुसी एहसास ते करो। बाबा जी कहते सब वो ही है, बचन आया अनेक असंख नाम हर तेरे ना जाही जीवा इत गणने, जीव थक जाएगी गिणद्या पर नाम ना मुकणगे, रहाओ दा बंदे। शुरुआती पता देख लीए, सतसंगत साई हर तेरी जित हर कीरत हर सुनने। सतसंगत, संगत ये मतलब कई रूपां विच हुंदी है, जिहड़ा पहला रूप संगत असीं मन लैंदे आ, किते इकट्ठ होना, किते इकट्ठे बैठना, संगत है, संगत हो रही है। संगत फिर चंगी ते माड़ी दोनों रूपां च हो सकती है, जिवें असीं खास करके साइकोलॉजी साइड ते जिहड़ा काम करदे आ ते उहदे अंदर हुंदा है कि कई बार असीं असैसमेंट करिए किसी की इनटेक करन वास्ते, सैशन वास्ते, यंग बच्चों नूं खास करके तो गल हुंदी, तो अजक जो बिहेवियरिस्ट ने कोई कहिंदे ने पहला हुंदा सी बच्चे नूं बिठाओ उहदे बारे सारी जानकारी प्राप्त करो तो फिर उहदे बारे कहो, क्योंकि मेरी अनैलजी मेरा अनैलिसिस ये बयान करता है कि तेरी इस तरह की सिचुएशन या इस तरीके की डेस्टनी तू क्रिएट कर सकता। अजक कहिंदे नहीं नहीं यू नो मैनू तेरे तो कोई इनफॉर्मेशन नहीं चाहिए, एक कम कर जिहड़े तेरे दोस्त ने ना उन्हां बारे दस देना, वट काइंड ऑफ फ्रेंड्स डू यू हैव, वट काइंड ऑफ कंपनी डू यू एक्चुअली हैव एवरी डे, सो लैट मी एक्चुअली फाइंड आउट दैट, वो बारे में मैंने कुछ लभ लैन दे। वो अपने दोस्त मित्र उन्होंने बारे दसदा, मीन संगत दसदा, वो संगत सुन के वह कहता भी आ संगत है तेरी, आ डेस्टनी है तेरी, भाई बस सिंपल है, जैसी संगत तैसी रंगत। ये एक संगत आ जो तुम बैठे हो, कॉन्ग्रीगेशन कहने से कॉन्ग्रीगेट करना, इतने कोई डिवाइन लैवल पर कित अध्यात्मी पद्धर से बड़े अध्यात्म तल के उत्ते स्परिचुअल बड़े कह लो बड़े सुचमता के रंग तुम आके इतने बैठ के अपने हाथ पैर सुचे करके एंड चंकी तरह बिल्कुल हाथ पैर जोड़ के वाहगुरु का नाम लैन की कोशिश करते हो, यह संगत है, एक रूप है संगत का, यदा प्रभाव मानसिक तौर पर पेगा थोड़े उत्ते, पर एक पार्ट है, इस तो बिना जिहड़ा तुहाडा डेली का विचरना रहना सहना सारा कुछ वह संगत का एक वड्डा रूप है। कंपनी तुसीं कहो जी कंपनी करदे हो, मैं बीते जी बात शायद की होएगी, साडे कोल वैसे स्टडीज़ है बहुत सारिया, अजकल होमलैसनैस बहुत वध रही है, मतलब स्ट्रीट ते रहना लोगों का एवें तुरे फिरना बेबाल, क्योंकि कहिंदे मंगण वाले की गिणती बड़ी, ये मंगण वाली जिहड़ी प्रवृत्ति है जिम्मे कैनेडा वर्ग के मुल्क बंदा कहते इतने लोग मंगते तुरे फिरते कमाल हो गए कि असली बीमारी है, ये डिजीज़ है, ये एक कंडीशन है, जो तो बंदा उस कंडीशन उस रूप में चला जाता कढ़ना बहुत हार्ड होता बड़ा औखा होता। हूँ मनिया जाता कि सपोज करो चार बंदे होमलैस ने, वो बिल्कुल स्ट्रीट पर रह रहे गुरबत की जिंदगी देवा, एक बंदा हो सकता उन्होंने दोस्त हो या उन्होंने जानकार हो या वैसे परोपकारी वृत्ति का हो, वह कहना चारा वापस लैके आना, ये चार रुलते फिरते सड़कों पर, पंजवां बंदा उन्होंने चार बंदियां को डेली जाता, डेली जाकर उन्होंने समझाता गल्लां करता, स्टडीज़ ये दसदियाँ लैस दैन सिक्स मंथ छे महीनों के
वो जो पंजवां बंदा चारा नूं समझाण जांदा छे महीनों चो पंजवां बंदा होमलैस हो जाता संगत दा असर जिथे माड़ियां दा प्रभाव वधेगा बंदा जिन्ना मर्जी चंगा हो जाए वो माड़ा हो जाएगा इसलिए कहा गया संगत संगत देखो संगत च की तुहानूं मिल रहा है इत्थे बचन आया सतसंगत साई हर तेरी हे हरी उही संगत असली तेरी संगत है जित हर कीरत हर सुनने जिथे हरी दी कीरति हरी दी वड्याई सुनन नूं मिले दो लफ्ज़ तुसीं बहुत सुणदे हो अजकल नैगेटिव ते पॉजिटिव नैगेटिविटी बहुत है जी पॉजिटिविटी बहुत है ये कि बाहर हवा च नहीं होंगी ये तुहाडे ख्यालां तुहाडियां गल्लां च होंदी है जिन्हें तुसीं उस किस्म के ख्यालां ते गल्लां करोगे ना सपोज करो बच्चा आया सवेरे उठाया तो तुसीं उठदे नाल ये कहा बस हो गया टाइम तेरा उठण दा शर्म नहीं आती तेनों किन्नी लेट उठिया तू बच्चे ने कहा ठीक है तुहाडी मेरे तो एक्सपैक्टेशन सी ना मैं हुण इस देर नाल ही उठा उस तो अगले दिन क्या तू ना उठी टाइम नाल तू ना कदी टाइम नाल उठी ठीक है उस बच्चे नूं तुसीं कदी भी उहदे बिहेवियर नूं चेंज नहीं कर सकते नैगेटिविटी आउंदी है तुसीं स्टैंडर्ड सैट करता उहदे वास्ते इत्थे पॉजिटिविटी जे तुसीं इह कहो उसनूं कि अज उह थोड़ा देर नाल उठिआ तुसीं उहदे नूं कहो उह शाबाश पुत उठ पे चलो वधिया हो गया आपां ते हुण आपां कुछ खा पी लईए या कुछ होर गल कर ली बिल्कुल हुण लगा अच्छा मैनूं जी आया क्या इहनां नूं उठण तों बाद ठीक है एक दिन कितें महसूस किया 10 मिनट पहलां उठ गया बहुत अच्छे देखिया जे बंदा हिम्मत करे तो तू कलॉक नूं भी बीट कर सकदा करता देख तू वैरी वैल डन पॉजिटिविटी वर्ड ने तुहाडे कुछ भी अच्छा बंदा कहिंदा भाई साहब केड़ियां गल्लां करदे हो 10 मिनट का भी कोई 10 मिनट का असीं 5 बजे उठते हो भलिया तेरे नाल तेनू किन्ने गया कंपैरिजन करना तो उहदे नाल अपना हाँ बहुत बड़ा काम करन दी लोड़ है अपने आप दे उत्ते अपने आले दुआले दे उत्ते लोकी कई वारी मैनूं कहणगे भाई साहब किहड़ियां गल्लां करदे हो धर्म की कि गल धर्म च की प्राप्त मैं क्या वो धर्म का ही कर्म करने वाला सारा है बाबा जी कहिंदे हर कीरत हरी की कीरति गाउणी है वड्याई करनी है किवें वड्याओगे वाहगुरु बड़ा बेअंत है वाहगुरु ने जो दिता बख्शिया वह भी बड़ा बेअंत है उन्हों देख बचन आया सतसंगत साई हर तेरी जित हर संगत हर सुनने जिन हर नाम सुनिया मन पीना तिन हम सरेवें नित चरने जिन्हां ने प्रभु का नाम सुनिया तो वह प्रभु का नाम सुनन करके मन पीना मन भिज गया उन्होंने मन के आभा बन गई मन भिज जाना गल मन नूं लग जाने असीं 50-100 गल्लां खेल करते हैं तो मुड़ के पुछदा तू गल्लां कर रहा को मैंने कोई जजी नहीं गल मन ही भिजा मेरा मेरे मन नूं नहीं लगी गल किसी नाल बैठ के दो ही गल्लां कीतियां बंदा कहिंदा भी उहने आ गल कही आपां मन ली पल्ले मन ली क्यों मन भिज गया भिन गया ये तरस हुंदा मालक दा ये मन की अवस्था वैसे पत्थर वर्गी है पत्थर ते पानी पाई जाओ सारी उम्र पाउंदे रहो कुछ नहीं किते मन थोड़ा जिहा किते नरम हो जाए तो फिर नरम होया पत्थर होए तो उत्ते माड़े जिवें हाथ भी उंगल भी ला दो नाल ही छप जाएगी पक्की छाप भिन जाए इस रूप दे विच हो जाए क्या मन पीना तिन हम सरीव है नित चरने तो एहो जिहियां रूहां दे आपां चरण सेवी हर वक्त गुरसिख हर बोलो हर गावो ले गुरमत हर जपने आओ गुरसिखो बैठ के गावो गुरमत हर जपने गुरु की मत नूं जपो आ जो कुछ असीं गल्लां बातां कर रहे हैं गुरु की मत है इहनूं जपना है आराधना है मत ये जी कमाउणी पैंदी है पैसा धन दौलत यह सब कमाउणा पैंदा है तो दुनिया का सब तो बेशकीमती धन मत है सोझी है ये कमाउणी पैंदी है तो मत जिवें धन आ कमाउणा ही नहीं कल्ला पैंदा इहनूं प्रिजर्व करना सांभणा भी पैंदा है टेक केयर भी करनी पैंदी है मत दी भी करनी पैंदी है मत का कोई यह नहीं गा भी एक बार आ गई तो बंदा कहिंदा ना इस करके जदों बंदे ते गुरमत महाराज कहिंदे जो इस चीज़ नूं जपणगे गुरसिख हर बोलो हर गावो ले गुरमत हर जपने जो उपदेश सुने गुरत केरा अच्छा मत नूं जिहड़ी चीज़ प्रिजर्व करदी उह उपदेश है सिख्या टीचिंग्स मैं लोग कहिंदे मैनूं सिखा ना तूं मैनूं पता उसनूं कुछ नहीं दिता जा सकता जिहड़ा कि मैनूं सिखाएगा मैनूं दसेगा वो प्राप्त करेगा तुहाडे दामन च जगह है झोली च थां है झोली च कुछ पै जाएगा
ਤੇ ਝੋਲੀ 'ਚ ਕੋ ਥਾਂ ਹੀ ਨਹੀਂ ਹੈ, ਆਪਣਾ ਦਮਨ 'ਚ ਆਪਣੀ ਜੇਬ 'ਚ ਜਗ੍ਹਾ ਹੀ ਨਹੀਂ ਭਾਈ। ਠੀਕ ਹੈ ਫਿਰ ਹੈ ਨਹੀਂ ਜਗ੍ਹਾ, ਫਿਰ ਕੁਛ ਨਹੀਂ ਹੈਗਾ। ਜਿਨ੍ਹਾਂ ਨੇ ਮਤਲਬ ਚਲੋ ਹੁਣ ਤਾਂ ਸਮਾਂ ਬਦਲ ਗਿਆ, ਚੀਜ਼ਾਂ ਬਦਲ ਗਈਆਂ, ਹਕੀਕਤ ਇਹ ਹੈ ਜਿਵੇਂ ਅਸੀਂ ਕੱਪੜੇ ਵਗੈਰਾ ਪਾਉਂਦੇ ਹਾਂ ਨਾ, ਤਾਂ ਕੱਪੜੇ ਨੂੰ ਪੱਕਾ ਹੁੰਦਾ ਵੀ ਦੋ ਇੱਕ ਦੋ ਜੇਬਾਂ ਜ਼ਰੂਰ ਪੱਕੀਆਂ ਲਵਾਓ। ਉਹ ਕਹਿੰਦੇ ਤੂੰ ਕਿਹੜਾ ਪਾਉਣਾ, ਨਿਆਣੇ ਨੇ ਕੁਛ ਪਾਉਣਾ, ਜੇਬ ਐਵੇਂ ਲਵਾਤੀ ਨਿਆਣ। ਕਹਿੰਦੇ ਨਹੀਂ ਨਹੀਂ, ਜੇਬ ਤੋਂ ਬਿਨਾਂ ਕੱਪੜਾ ਨਹੀਂ ਧੋਣਾ, ਜੇਬ ਤੋਂ ਬਿਨਾਂ ਸਿਰਫ ਖੱਫਣ ਸਿੱਪਦਾ ਹੁੰਦਾ। ਜੇ ਕੱਪੜਾ ਪਾਉਣਾ ਜੇ ਉਹਦਾ ਕਾਰਨ ਸਿੰਬੋਲਿਕ ਹੁੰਦਾ ਸੀਗਾ, ਆਪਣੇ ਕੋਲ ਰੱਖਣ ਲਈ ਪਾਉਣ ਲਈ ਜਗ੍ਹਾ ਬਣਾ ਲਓ, ਕੋਈ ਨਾ ਕੱਲ੍ਹ ਨੂੰ ਪਾਉਣ ਵਾਲੀ ਚੀਜ਼ ਵੀ ਆ ਜਾਏਗੀ ਇਹਦੇ 'ਚ। ਸਿੱਖਣ ਲਈ ਤਿਆਰ ਹੋ ਜਾਓ, ਹੋ ਸਕਦਾ ਗੁਰੂ ਸਿੱਖਿਆ ਵੀ ਦੇਈ ਦੇ, ਤਰਸ ਕਰਕੇ ਉਪਦੇਸ਼ ਦੇਈ ਦੇ, ਕਿਤੇ ਸੁਰਤ 'ਚ ਆ ਹੀ ਜਾਏ। ਬਚਨ ਆਇਆ ਕਿਆ, ਜੋ ਉਪਦੇਸ਼ ਸੁਣੇ ਗੁਰ ਕੇਰਾ, ਸੋਜਨ ਪਾਵੇ ਹਰ ਸੁੱਖ ਘਣੇ, ਉਹਨੂੰ ਘਣੇ ਹਰੀ ਦੇ ਸੁੱਖ ਪ੍ਰਾਪਤ ਹੋਣਗੇ। ਧੰਨ ਸੋ ਵੰਸ਼, ਧੰਨ ਸੋ ਪਿਤਾ, ਧੰਨ ਸੋ ਮਾਤਾ, ਜਿਨ ਜਨ ਜਣੇ, ਜਨ ਜਣੇ, ਜਿਹਨੇ ਜਨ ਨੂੰ ਜਨ ਦਿੱਤਾ, ਜਨਮੀ ਜਨਮ ਦੇ ਦਿੱਤਾ। ਵਾਹਿਗੁਰੂ ਤਰਸ ਕਰੇ ਜੇ ਕਿਤੇ ਜੀਵਨ ਸਫਲਾ ਹੋ ਜਾਏ, ਉਸ ਜੀਵਨ ਦੀ ਆਮਦ ਲਿਆਉਣ ਵਾਲੇ ਜੋ ਜ਼ਰੀਆ ਬਣਦੇ ਨੇ, ਮਾਂ ਬਾਪ, ਵਿਹੜਾ, ਘਰ ਪਰਿਵਾਰ, ਸ਼ਹਿਰ, ਸਭ ਤਰ ਜਾਂਦਾ। ਉਹਦੇ ਨਾਮ ਨਾਲ ਸਭ ਦਾ ਕਲਿਆਣ ਹੋ ਜਾਂਦਾ, ਸਭ ਭਲੇ ਹੋ ਜਾਂਦੇ। ਇੱਕ ਚੰਗਾ ਕਰੇ ਸਾਰਿਆਂ ਨੂੰ ਉਹਦੀ ਵਡਿਆਈ ਮਿਲਦੀ ਹੈ। ਇੱਕ ਬਹੁਤ ਵੱਡਾ ਰਾਈਟਰ ਹੈ ਖਲੀਲ ਜ਼ਿਬਰਾਨ, ਬੜਾ ਕਮਲਿਆਂ ਕੋਈ ਪੜ੍ਹਦੇ ਨੇ ਲੋਕ ਅਮੈਰੀਕਾ ਦੇ ਵਿੱਚ। ਉਸਨੂੰ ਕਿਸੇ ਨੇ ਕਿਹਾ, ਮਤਲਬ ਜਦੋਂ ਬੰਦੇ ਕੋਲ ਚਾਰ ਪੈਸੇ ਆ ਜਾਣ ਨਾ, ਬੰਦਾ ਕਹਿੰਦਾ ਚਲੋ ਹੁਣ ਕੋਈ ਸ਼ੋਅ ਆਫ ਕਰਦੇ ਹਾਂ, ਵਿਖਾਵਾ ਕਰਦੇ ਹਾਂ, ਕੁਛ ਇਹ ਸਾਰਾ ਕੁਛ ਹੁੰਦਾ। ਜਿਵੇਂ ਸਾਡੀ ਅੱਜ ਜੋ ਕੁਝ ਤੁਸੀਂ ਦੇਖ ਰਹੇ ਹੋ ਨਾ, ਪ੍ਰਵਿਰਤੀ ਜਿਸ ਤਰੀਕੇ ਨਾਲ ਹੋ ਰਹੀ ਹੈ, ਹੁਣ ਪਹਿਲਾਂ ਉਹ ਮੇਲੇ ਲੱਗਣੇ ਸ਼ੁਰੂ ਹੋਏ ਪੰਜਾਬ ਵਿੱਚ, ਉੱਥੇ ਜਾ ਕੇ ਕੁਛ ਟੂਰਨਾਮੈਂਟ ਕਰਾ ਦਿਓ, ਆਹ ਕਰਾ ਦਿਓ, ਆਹ ਕਰਾ ਦਿਓ, ਆਹ ਕਰਾ ਦਿਓ, ਇੰਨੇ ਟੂਰਨਾਮੈਂਟ ਜਿੱਥੇ ਪੰਜਾਬ ਵਿੱਚ ਲੋਕ ਕਰਾਉਂਦੇ ਹੋਣ, ਅਤੇ ਤੁਸੀਂ ਤਾਂ ਸਪੋਰਟਸ ਦੇ ਚੈਂਪੀਅਨ ਹੋਵੋ, ਓਲੰਪੀਅਨਸ ਤੁਹਾਡੇ ਹੋਣ, ਆਲਮੋਸਟ 100% ਸਾਰਾ ਕੁਛ, ਐਸਾ ਕੁਛ ਵੀ ਨਹੀਂ ਗਾ। ਕਿਉਂ? ਕਿਉਂਕਿ ਉਹ ਕੱਢਣ ਪਾਉਣ ਨੂੰ ਕੁਛ ਹੈ ਨਹੀਂ, ਉਹ ਸਾਰਾ ਸ਼ੋਅ ਆਫ ਦਾ ਇੱਕ ਮੇਲੇ ਦਾ ਇੱਕ ਕੌਨਸੈਪਟ ਤਸੱਵਰ ਲਿਆਂਦਾ, ਵਿਖਾਵੇ ਦੀਆਂ ਚੀਜ਼ਾਂ। ਉਹਨੇ ਹੋਰ ਅਲਾਮਤ ਖੜੀ ਕਰ ਦਿੱਤੀ, ਅਜੀਬ ਕਿਸਮ ਦੀ ਜਿਹੜੀ ਬੁਰਛਾ ਗਰਦੀ ਅਤੇ ਸਭ ਚੀਜ਼ਾਂ ਉਹ ਕਰਦਿਆਂ ਕਰਦਿਆਂ ਹੁਣ ਇੱਥੇ ਵੀ ਆ ਗਏ। ਐਕਸਟੋਰਸ਼ਨ ਤੋਂ ਲੈ ਕੇ ਸਾਰਾ ਕੁਝ ਵਿਖਾਵੇ ਦੀ ਪ੍ਰਵਿਰਤੀ 'ਚ ਜਨਮ ਲੈਂਦੀ ਆ। ਸਰਮਾਏਦਾਰੀ ਦੇ ਜੇ ਤੁਸੀਂ ਅਹਿਸਾਸ ਕਰੋ ਨਾ, ਦੋ ਚਾਰ ਕਮਿਊਨਿਟੀਜ਼ ਦੇ ਮੈਂ ਜੇ ਤੁਹਾਡੇ ਸਾਹਮਣੇ ਨਾਮ ਲਵਾਂ, ਤੁਸੀਂ ਅਸੀਂ ਨੇੜੇ ਤੇੜੇ ਵੀ ਨਹੀਂ, ਜਿਊਜ਼ ਦਾ ਜ਼ਿਕਰ ਕਰੋ ਤੁਸੀਂ। ਮਤਲਬ ਮੇਰੇ ਮਿੱਤਰ ਨੇ ਕੁਛ, ਅਤੇ ਉਹ ਇੱਕ ਵਾਰੀ ਬੈਠੇ ਸੀ ਜਰਸੀ ਦੇ ਵਿੱਚ ਅਤੇ ਗੱਲਾਂ ਹੋ ਰਹੀਆਂ, ਅਤੇ ਉਹ ਕਹਿੰਦੇ ਮੈਂ ਬੈਠੇ, ਮੈਂ ਕਿਹਾ ਸਾਡਾ ਵੀ ਬੱਚਾ ਡਾਕਟਰ ਬਣ ਗਿਆ, ਵੀ ਡਾਕਟਰ ਬਣ ਗਿਆ, ਵੀ ਡਾਕਟਰ ਨਾ, ਇਟਸ ਆਵਰ ਟਰਨ, ਵੀ ਗੋਨਾ ਬੀ ਐਕਚੁਲੀ ਕੈਨ ਸੇ ਜਿਹੜੇ ਹਾਇਰ ਜਿਹੜੇ ਕਹਿ ਲਏ ਪ੍ਰੋਫੈਸ਼ਨਲਸ ਨੇ, ਪ੍ਰੋਫੈਸ਼ਨਲਸ ਨੇ ਉਹਨਾਂ 'ਚ ਅਸੀਂ ਜਾਵਾਂਗੇ। ਅਤੇ ਉਹ ਹੱਸ ਪਿਆ ਜੀ, ਉਹ ਕਹਿੰਦਾ ਯੂ ਨੋ ਵੇਅਰ ਆਰ ਦੇ ਵਰਕਿੰਗ ਰਾਈਟ ਨਾਓ, ਕਹਿੰਦੇ ਐਸ ਹੋਸਪਿਟਲ, ਐਸ ਹੋਸਪਿਟਲ, ਕਹਿੰਦੇ ਹੂ ਓਨਸ ਦੋਸ ਹੋਸਪਿਟਲਸ, ਵੀ ਓਨਸ ਦਿਸ ਹੋਸਪਿਟਲਸ। ਤੁਹਾਡੇ ਦੋ ਚਾਰ ਡਾਕਟਰ ਬਣੇ ਹੋਣਗੇ, ਹਸਪਤਾਲ ਸਾਰੇ ਸਾਡੇ ਨੇ, ਤੁਹਾਡੇ ਦੋ ਚਾਰ ਪੜ੍ਹ ਕੇ ਕਿਤੇ ਬੈਂਕ ਦੇ ਵਿੱਚ ਕਿਤੇ ਕੋਈ ਚੰਗੀ ਪੋਸਟ 'ਤੇ ਚੱਲਣਗੇ, ਬੈਂਕਰ ਜਿਹੜੇ ਵੱਡੇ ਵੱਡੇ ਬੈਂਕਾਂ ਦੇ ਮਾਲਕ ਬੈਂਕਰਸ ਨੇ, ਹੂ ਆਰ ਦੋਸ, ਉਹੀ ਆਰ, ਦੇਖੋ ਤੁਸੀਂ ਉਸ ਰੂਪ ਦੇ। ਪਰ ਗੱਲ ਕੀ ਹੈ, ਸ਼ੋ ਆਫ, ਵਿਖਾਵਾ, ਇਹ ਪ੍ਰਵਿਰਤੀ, ਅਤੇ ਇਸ ਪ੍ਰਵਿਰਤੀ ਕਰਕੇ ਇੱਕ ਅਜੀਬ ਤਰ੍ਹਾਂ ਦੀ ਹਾਲਤ ਬਣੀ ਪਈ, ਜਿਹੜੀ ਮੈਂ ਟੂਕ ਮਾਤਰ ਬੇਨਤੀ ਕਰ ਰਿਹਾ। ਉਹਦੇ 'ਚ ਜਾਣੋ ਕਿ ਖਲੀਲ ਜ਼ਿਬਰਾਨ ਉਹਦਾ ਬੋਲ ਕਹਿਣ ਲੱਗਾ ਸੀਗਾ, ਉਹ ਕਹਿੰਦਾ ਕਿ ਕੋਈ ਬੰਦਾ ਚਾਰ ਪੈਸੇ ਕਮਾ ਲਏ। ਉਹ ਖਲੀਲ ਜ਼ਿਬਰਾਨ ਕੋਲ ਆਇਆ, ਕਹਿੰਦਾ ਵੀ ਗੱਲ ਇਹ ਹੈ ਵੀ ਪੈਸੇ ਤਾਂ ਕਮਾ ਲਏ ਨੇ, ਹੁਣ ਸੋਚਦਾ ਕੋਈ ਸੁਸਾਇਟੀ ਨੂੰ ਪੇ ਬੈਕ ਕਰਾਂ, ਕਿਉਂਕਿ ਤੂੰ ਕੀ ਸੁਜੈਸਟ ਕਰੇਂ ਕੀ ਕਰਾਂ, ਕਿਤੇ ਕੋਈ ਧਰਮਸਾਲ ਦਾ ਕਮਰਾ ਬਣਵਾ ਦਿੰਦਾ, ਕਿਤੇ ਕੁਝ ਇਹੋ ਜਿਹਾ, ਕਿਤੇ ਕੋਈ ਬੋਰਡ ਲਵਾ ਦਿੰਦਾ, ਕਿਤੇ ਕਿਤੇ ਪਲੇਟ ਲਵਾ ਦੇਣਾ ਆਪਣੇ ਨਾਂ ਦੀ ਇਸ ਤਰੀਕੇ ਦੇ ਨਾਲ। ਇਸ ਕਹਿੰਦੇ ਖਲੀਲ ਜ਼ਿਬਰਾਨ ਥੋੜ੍ਹੀ ਦੇਰ ਸੋਚ ਕੇ ਕਹਿਣ ਲੱਗਾ, ਵਾਕਿਆ 'ਚ ਸੁਸਾਇਟੀ ਨੂੰ ਪੇ ਬੈਕ ਕਰਨਾ ਚਾਹੁੰਦਾ? ਕਹਿੰਦਾ ਹਾਂ। ਕਹਿੰਦਾ ਤਾਂ ਹੀ ਪੁੱਛਿਆ, ਤੈਨੂੰ ਇਮਾਨਦਾਰ। ਕਹਿੰਦਾ ਇੱਕ ਕੰਮ ਕਰ, ਫਿਰ ਚੰਗੀ ਔਲਾਦ ਪਾਲ ਕੇ ਸੁਸਾਇਟੀ ਨੂੰ ਦੇ, ਇਸ ਤੋਂ ਵਧੀਆ ਕੋਈ ਕੰਟਰੀਬਿਊਸ਼ਨ ਨਹੀਂ ਸੁਸਾਇਟੀ ਦੇ ਵਿੱਚ, ਚੰਗੀ ਔਲਾਦ ਪਾਲ ਕੇ ਦੇ ਸੁਸਾਇਟੀ ਨੂੰ, ਸਮਾਜ ਦੇ ਵਿਹੜੇ 'ਚ ਇਹੋ ਜਿਹੇ ਫੁੱਲ ਲਗਾ, ਜਦੋਂ ਹਵਾਵਾਂ ਆਉਣ ਤਾਂ ਉਹ ਫੁੱਲ ਮਹਿਕਣ ਟਹਿਕਣ, ਲੋਕ ਆ ਕੇ ਪੁੱਛਣ ਇਹਨਾਂ ਫੁੱਲਾਂ ਦਾ ਮਾਲੀ ਕੌਣ ਸੀਗਾ, ਇਸ ਤੋਂ ਵੱਡਾ ਕੋਈ ਕੰਟਰੀਬਿਊਸ਼ਨ ਨਹੀਂ ਜੀ। ਬਾਬਾ ਜੀ ਦਾ ਬਚਨ ਆ, ਧੰਨ ਸੋ ਵੰਸ਼, ਧੰਨ ਸੋ ਪਿਤਾ, ਧੰਨ ਸੋ ਮਾਤਾ, ਜਿਨ ਜਨ ਜਣੇ। ਉਹ ਮਾਂ ਵੀ ਧੰਨ, ਉਹ ਪਿਤਾ ਵੀ ਧੰਨ, ਉਹ ਵੰਸ਼ ਵੀ ਧੰਨ, ਜਿਹਨੇ ਕਿਸੇ ਜਨ ਨੂੰ, ਜਿਹਨੇ ਕਿਸੇ ਰੱਬੀ ਗੁਣਾਂ ਦੇ ਮਾਲਕ ਵਾਲੇ ਨੂੰ ਜਨਮ ਦਿੱਤਾ। ਅਗਲਾ ਬਚਨ ਆ, ਜਿਨ ਸਾਸ ਗਿਰਾਸ ਧਿਆਇਆ ਮੇਰਾ ਹਰ ਹਰ, ਸੇ ਸਾਚੀ ਦਰਗਹਿ ਹਰ ਜਨ ਬਣੇ। ਜਿਨ੍ਹਾਂ ਨੇ ਸਾਸ ਗਿਰਾਸ ਜੀਵਨ ਦੇ ਹਰ ਲਹਿਜ਼ੇ 'ਚ ਸਾਸ, ਸਾਹ ਲੈਣਾ, ਗਿਰਾਸ ਆ ਜਿਹੜਾ ਨਵਾਲਾ ਅਸੀਂ ਅੰਦਰ ਕੱਢਦੇ ਹਾਂ ਵਾਰ ਵਾਰ, ਜਿਹੜਾ ਸਾਡਾ ਸਲਾਈਵਾਨ ਮਰ ਜਾਂਦਾ ਹੈਗਾ, ਮੀਨ ਜੀਵਨ ਦੇ ਹਰ ਪਹਿਲੂ ਵਿੱਚ ਜਿਨ੍ਹਾਂ ਨੇ ਵਾਹਿਗੁਰੂ ਨੂੰ ਭੁਲਾਇਆ ਨਹੀਂ ਗਾ,
हर हर अगम नाम हर तेरे विच भगतां हर तरने। वाहिगुरू जी तेरे नाम अगम ने ते तू ही बख्शिश करके अपने भगतां दे हिरदे चो नाम धर देना है। कोई भगत तेनू सोहंग कह के बुला रहा, कोई तेनू वाहगुरू कह के बुला रहा, कोई तेनू अल्लाह कह के मौला कह के, तू ही धरे ने। नानक जन पाया मत गुरमत, जप हर हर पार पवने। हे नानक कह मेरे उत्ते भी मालिक ने तरस किया, मत गुरमत जप हर हर पार पवने। जदों उहदे जपण करके मत गुरमत हो गई, सोझी असल सोझी वाले पासे तुर गई, समझो जीवन का कल्याण हो गया। साहिब मेहरामत करने ना आलमी अलाही अगमी वाकां की प्रीति साडी सुरत पकड़े, दिली तो अरदास आ। इन्हीं बेनतियां नाल खिमा भुलां दा ध्यान जतारियो जी। आओ रंग साहब का जाप करते हुए रेस्ट ऑफ द प्रोग्राम की जी है भाई साहब समाप्ति कराते हैं अरदास के जरिए। सुहाव आवाज देकर कहना जी वाहेगुरू जी का खालसा वाहेगुरू जी का।